सुन लो बीबे लो सुन लो बोलेगा करेगा सुन। जी वेलकम होगा जी, वेलकम जी। जेदी मलक जी लाइव है तुहाडे नाल टोबे तो जी। दोस्तों ने पहले अपडेट किया सी कि अज दा टूर टोबे दा होएगा जी। उस्ताद वसीम रंधावा दी ग्रुप दी दूसरी छत दा इस टाइम मैं विजिट वास्ते हाजिर होया जी। इरफान 220 वाले जबरदस्त, पिछली दफा मैं जो आया थी छत नवी नहीं सी बनी, लेकिन ए हुण दोबारा नवी छत तैयार हुई है जी। तो नज़ारा तुसीं फिर आप देखते पे हो जी। तारक म्यूर साहब वेलकम हो गया जी। हाजी ताहर दुमड़ साहब असगर दुमड़ के छोटे भाई जी वेलकम हो गया जनाब। की हाल चाल है जी दुमड़ साहब? ठीक ठाक हो रही हो ताहर भाई? खुश हो रही हो जी? टोबे तो जनाब टोबे थे जी इस टाइम जी। जी मोहम्मद तारक मियो जी वेलकम तुम करते हैं जनाब। है देखो जी छत जी सारा टोटल व्यू जी। ए लो जी बहुत ही खूबसूरत नजारा जी, माशाल्लाह क्या बात है जी। लगता है जिहड़ा सीजन जितया ना भाई इरफान ने, यह सारा छत दे उत्ते लाता लगता है। हाँ जी इदा मैनूं तो लगता पिया। देखो जी भाई शबीर तो भाई इरफान भी ओ बिल्कुल नाल, मेरा बेटा बीबल भी नाल खलोता हुआ है जी। तो कैसा खूबसूरत नजारा जी, फसलां फसलां। तो खास तौर से बोर्ड मैं जो अगे भी आया सी ना, यह मैनूं बड़ा पसंद आया सी जी। तो मैं आख्या चल यार यार खूबसूरत नज़ारा भी नाल करिए जी, क्या बात है जी। लो जी दोस्तों असं हूँ चूंकि काम भी पिछे घट है, आस्ता आस्ता जरा ना इनू चलिए थले तो फिर ना आ लो जी। ए देखो जी ए लगता जिदा ना इरफान भाई मेरे नाल ही बैठे हुए जी इस टाइम जी। इरफान भाई की हाल है? ठीक ठाक हो जी? अस्सलाम वालेकुम जी। और नाल भाई शबीर बैठे हुए ने ते नाल कुछ दोस्त जड़े सानू शौक अज करवान गए, और नाल बीबल भी बैठा है जी। बीबल जी आ जाओ इधर, आ फड़ो इधर आओ। ए आ फड़ बस, ए आ फड़ बस। मैं तो यार नजारा ही हो रहा है। हेलो जी दोस्त, चलो मैं भी आ गया जी। वेलकम होगा जी, सब दोस्त ठीक ठाक ने जी माशाल्लाह। वेलकम करते हैं सारे जी, आगाज़ करते हैं जी बकायदा जी इस प्रोग्राम का जी, जिस वास्ते रोए सीगे। नहीं जी मैं बैठा बैठा। तो लो जी असी टर्न कर लिया जी राउट जी। एक तो जी लो जी भाई इरफान साहब साढ़े नाल आ गए जी। रंधावा ग्रुप की दूसरी छत है जी, रुस्तम तो चैंपियन टोबे के हवाले न एक बड़ा अच्छा कबूतर परवर जी उस्ताद वसीम रंधावा उन्होंने ग्रुप के मैंबर ने जी खास जी। इरफान भाई की हाल है ढाडा? ठीक ठाक हो जी अलहमदुल्ला। एक तो जी तुहानू नवी छत जी तुसी बनाई है जी, इहदी बड़ी बड़ी मुबारकबाद जी। तो बड़ी खूबसूरत है माशाल्लाह, बड़ा मज़ा आया। यानी कि इदा लगता कि जिवें ना शहर की कोई वड्डी छत हो, जिदा इदा महसूस होंगी। लेकिन हवाले न बड़ी खूबसूरत छतां तुहाडी एक है माशाल्लाह। ठीक है जी, ते ट्रैक रिकॉर्ड छत बन तो बाद भी बहुत अच्छा, उस तो पहला भी बहुत अच्छा सीगा। इहदे विच को कबूतरां नूं अगे पिछे करन दे हवाले नाल जिहनूं छत नवीं बनाई है कोई फर्क नहीं आया? उन्हां नूं कोई परेशानी के उन्हां लई सेम ही सीगा, कोई एडा खास फर्क नहीं आया? ऐसे साडे कबूतर ने नहीं महसूस कीता। अच्छा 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 ठीक, महसूस कीता है कोई अगे पिछे होया किसे कबूतर ने साडे ने कीता? क्या बात क्या बात है। वैसे इदा घट ही होंगे ज्यादा जरा ना। लो जी इरफान एडवोकेट साढ़े नाल जी चनियोट तो जी, मिठू लाली के बड़े अच्छे दोस्त ने जी। गुजर काला जनाब इमरान मंडी वाले वह भी सानू वॉच करते पे जी, वेलकम करते जी। काला भाई की हाल है जी? मोहम्मद नईम साढ़े नाल आए ने जी, फरहान गिलानी मुल्तान लाड़ तो जी, क्या बात है जी। बहुत ही प्यारे दोस्त जी मेरे, इन्हों के वालिद साहब भी मेरे बहुत अच्छे दोस्त ने जी। फरहान भाई की हाल ता? ठीक ठाक हो जी। लो जी एक साढ़े ना दोस्तों की तादाद रलती जा रही है आसा। अच्छा पता नहीं मेरा ख्याल होंगे तो नाल कुछ दोस्त मेरे नाल भी ने जी। अस्सलाम वालेकुम जी।
की हाल है भाई जी? भाई जी ता पिंड 320 है, तुसी मैंने लड़ना नहीं है। देखो दोस्त जो बैठा ना सामने जी, इन्हें मैं जो पूछा तो मैं 220 लिखन लगा तो कहता जी 320 है। मैं लड़ो ना भाई 320 कर देना वो। होर की हाल जी ता ठीक ठाक हो जी? अस्सलाम वालेकुम जी। शकीले जट आली 320 जी, शकील जट ठीक हो गया जी, ठीक हो गया जी। अच्छा यानी कि समुंदरी और टोबा इन्हों बड़ा एजाज हासिल है कि इतने काफ़ी खिलाड़ी का अच्छे प्लेयर जड़े ने इस इलाके ने पैदा किए हैं जी। हाँ जी साढ़े इलाके भी माशाल्लाह अच्छे प्लेयर ने जी सारे। अच्छा जी की हाल चाल जी साडा जी? तुसीं भी इतने छत है जी की ना? छत का आल नाल है जी, असी तो सिर्फ दाना पानी चेक करना चाहिए। ठीक हो गया जी। की ना जी ता जी? रो भाई की हाल चाल ता? यार तू इस की चंगा लपेटा फिर ना दो रो का छड़िया ना चार रो का छड़िया है जी, एवरेज ही एवरेज अपने ना की हुई है। ये छत उस पैसे की सारी बनी है हाँ जी, कल यानी कि वह पा के बिच होर नाल लाए ने। चलो जी वेलकम हो गया जी। अस्सलाम वालेकुम जी, की हाल चाल तुहाडा? ठीक ठाक हो जी? की नाम जी अपना? सरफराज भाई तुसी भी छत है छत नाल माशाल्लाह इंटरटेन सारा कुछ कर देते हो। शुक्रिया जी। लो जी मैं बड़ा पसंद आ जी दरख्त माशाल्लाह जी, क्या बात है जी। हाँ जी हो जाएंगे आसा आसा नाल चलते रहेंगे दोस्तों। मैं जरा ना बोर्ड बड़ा पसंद है जी, जो मैं पिछली दफा आया ना उदों भी मैं अपने बेटे को कहा यार यार व्यू लै, क्या बात है जो खूबसूरत दरख्त, ये शान है जी साढ़े पाकिस्तान की शान है दरख्त। लो जी, लो जी वैसे तो सानू नहीं देखते पे उदा, लेकिन साढ़ा लाइव जरा ना करके तो वह देखते पे जी। शबीर भाई साढ़े ना सारे मोबाइलों की जान छो ला के छड़ दौ। चलो ठीक हो जी। अरफान भाई एक तो जरा जी जे कप जो उड़ाए ने टोबे के हवाले खास तौर पर जी, टोबे के तेजे दो रो का भी होए ने कुछ चारों का भी होए ने या भाई असी ना एक ही छड़िया मेरा बेटा बीमार हो गया सी। अच्छा जी ठीक, दिमाग की कोई वेन बंद हो गई सी। अच्छा काफ़ी वो सीरियस रहा सी, लेकिन असी फिर कबूतर भी चंद दिन ही छड़े हैं। यानी कि तुसी ज्यादा एक्टिव नहीं रहे सीजन दे विच ना? सीजन दे विच लेकिन एक पांच रोज दा छड्या सी, ओदे च माशाल्लाह डेली दी एवरेज भी सी जी, दो एवरेजां सी साडियां जी। ठीक हो गया। पांच दिन दी भी एवरेज साडी सी। अच्छा उस इको कप दे विच? इको कप दे। ओ एक कप दे विच दो एवरेज किदां हो गईयां, दो रोज दी ते पांच रोज दी? डेली जेड़ा ना ओदा नाम सी ना एवरेज दा। अच्छा डेली एवरेज जेड़ी सी ओरा नाम वखरा सीगा, जिदां कह लो कि वनडे जिदां माशाल्लाह ओदा डेली दा तीन नाम सी जे। अच्छा। बहादुर कबूतर का अलग नाम सी ते दूसरा और तीसरा भी वो नाम सी ओदा। ठीक हो गया। ठीक पहला जेड़ा मसलन डेली दी एवरेज सी ओदा 20000 रुपया नाम सी। हां जी ते कबूतर डेली दा जेड़ा सी दूसरे नाम ओदा 17000 रुपया सी। ठीक हो गया। ठीक है। ये शूट दा जेड़ा दा ओदा 5000 रुपया सी। यानी के इच शूट भी सी एवरेज भी सी डेली भी सी। डेली भी सी। ठीक है ना, ये तीन तीन जेड़े सी चैंपियन 5 दिन दी सी। चैंपियनशिप भी नाल सी। चैंपियनशिप जेड़ी है ना वो 5 दिन दी सी। ओच ताडी की पोजीशन दूसरी रही? पहली सी। ओच तुसी चैंपियन बने? यानी के 5 रोजा जेठ जेड़ा ना सी माशाल्लाह चैंपियन, पिछला जेठ भी असी चैंपियन सी टोबा। हां जरूर मैं आया सी और उम्मीद है चैंपियन सी भी असी है माशाल्लाह। अच्छा यानी के तुसी अपनी रवायत नु उसी तरह बरकरार रखया ते तुसी फिर चैंपियन जेठ दे? जेठ दे। हां जी माशाल्लाह अल्हम्दुलिल्लाह गांव ही उम्मीद रखने हैं इंशाल्लाह। ताडी छत ते बहुत खूबसूरत बनी है, मेरी ख्वाहिश है कि जदों जेठ आवे और साडे उस्ताद इमरान दी तामन नाल और भाई वसीम इमरान। हां जी ठीक है जी। सियालकोट तो उस्ताद इमरान, उस्ताद इमरान सियालकोट वाले ते अपना ताडे ग्रुप लीडर जेहड़े सिंगिंग लीडर ताडे ने वसीम वसीम रंधावा साहब ताडे रुस्तम ने जी ओ ते ताडे सारे एलएलआर साडा ओ ही ने बैठे ना बिले भाई को जो असि कबूतर देखते पे एक दो कबूतर देखे ना मैं यार कमाल हो गया। उस फिर जिक्र आया अपने हाफिज जवेद साहब का वसीम भाई का, मैं कहा दोवां चैंपियन दे चैंपियन कबूतर ने गां फिर चैंपियन बंदा बनवाया जी। हां जी उच्च इत्थे चैंपियन बने ने। हां जी साडे कोल दो ही कबूतर ने मसलन भाई वसीम वाले रंधावा वाले। हां जी और मेरे उस्ताद इमरान वाले। ठीक कोड़ तो ना
ਠੀਕ ਇਮਰਾਨ ਭੱਟੀ ਸਾਹਿਬ ਵਾਲੇ ਮੈਂ ਜਦੋਂ ਪਿਛਲੀ ਦਫਾ ਆਇਆ ਸੀ ਨਾ ਤੁਹਾਡੇ ਕੋਲ ਮੈਂ ਮੇਰਾ ਖਿਆਲ ਬਟੇਰੇ ਦੇਖੇ ਸੀਗੇ ਹਾਂਜੀ ਬਟੇਰੇ ਮਾਸ਼ਾਅੱਲਾ ਸਾਡੇ ਕੋਲ ਕਾਫੀ ਤਦਾਦ ਦੇ ਵਿੱਚ ਹੁਣ ਜ਼ਿਆਦਾ ਹੋ ਗਏ ਨੇ ਜ਼ਿਆਦਾ ਲੇਕਿਨ ਅਸੀਂ ਇੱਥੇ ਘੱਟ ਨੇ ਕੁਝ ਜਿਹੜੇ ਘਰ ਮੇਂ ਲੁਕੋ ਕੇ ਰੱਖੇ ਜਿਹੜੇ ਦੋਸਤੋ ਯਾਦ ਰੱਖਿਓ ਜੀ ਕਿ ਭਾਈ ਇਰਫਾਨ ਜਿਹੜਾ ਕਬੂਤਰ ਲੁਕੋ ਕੇ ਜਿਹੜੇ ਨਾ ਉਹ ਘਰ ਰੱਖਦੇ ਨੇ ਉੱਥੇ ਡਕੈਤੀ ਜੇ ਕਰਨੀ ਹੋਵੇ ਤੇ ਉਹ ਘਰ ਵਾਲਿਆਂ 'ਚ ਕਰਿਓ ਇਹ ਖਾਲਸ ਨਹੀਂ ਹੈ ਠੀਕ ਹੈ ਨਾ ਜੀ ਉਹ ਕਬੂਤਰ ਜ਼ਿਆਦਾ ਜਿਹੜੇ ਨਾ ਇੱਥੇ ਜ਼ਿਆਦਾ ਉਡਾਣ ਵਾਲੇ ਜਿਹੜੇ ਇਹ ਉਡਾਣ ਵਾਲੇ ਨੇ ਲੇਕਿਨ ਮੈਂ ਦੇਖਦਾ ਪਿਆ ਇੱਕ ਮੈਨੂੰ ਉਹ ਸਾਹਮਣੇ ਬਟੇਰਾ ਨਜ਼ਰ ਆ ਰਿਹਾ ਜੀ ਜੇ ਇਹ ਆ ਮੇਰਾ ਕੈਮਰਾ ਨਜ਼ਦੀਕ ਕਰ ਦੇਵੇ ਤੇ ਇਹ ਸਾਹਮਣੇ ਬਿਲਕੁਲ ਜੀ ਇਹਨਾਂ 'ਚ ਮੇਲ ਕਿਹੜਾ ਦਿੰਦੇ ਹੋ ਤੁਸੀਂ ਬਟੇਰਿਆਂ 'ਚ ਬਟੇਰਿਆਂ 'ਚ ਅਸੀਂ ਜ਼ਿਆਦਾ ਜਿਹੜਾ ਨਾਂ ਨਹੀਂ ਆਉਂਦਾ ਆਪਣੇ ਕਬੂਤਰਾਂ 'ਚ ਇਹਨਾਂ ਦੇਸੀ ਜਿਹੇ ਕਬੂਤਰ ਨੇ ਉਹਨਾਂ ਦਾ ਜਿਹੜੇ ਮੁਕਾਮੀ ਤੁਹਾਡੇ ਫੈਸਾਬਾਦ ਦੇ ਜਾਂ ਟੋਬੇ ਦੇ ਹਵਾਲੇ ਨਾਲ ਜਿਹੜੇ ਸਾਡੇ ਮੁਕਾਮੀ ਦੇਸੀ ਕਬੂਤਰ ਅਸੀਂ ਟੈਡੀਆਂ ਟੁੱਡੀਆਂ ਨਹੀਂ ਜ਼ਿਆਦਾ ਪਸੰਦ ਦਿੰਦੇ ਕੱਦ ਅੱਛਾ ਸਾਡੇ ਦਾ ਇੱਧਰ ਲੋਕਲ ਕਬੂਤਰ ਜ਼ਿਆਦਾ ਸਾਡਾ ਜ਼ਿਲ੍ਹੇ ਦਾ ਹੀ ਕਬੂਤਰ ਉੜਦਾ ਇਸੇ ਤਰ੍ਹਾਂ ਹੀ ਮਕਸਦ ਬਾਹਰੋਂ ਲਿਆਉਂਦਾ ਨਹੀਂ ਅੱਛਾ ਉੜਦਾ ਅੱਛਾ ਇਹ ਇਰਫਾਨ ਭਾਈ ਜਿਹੜਾ ਤੁਸੀਂ ਇਹਨਾਂ ਕਬੂਤਰਾਂ ਨੂੰ ਮੇਲ ਵੀ ਦੇ ਰਹੇ ਹੋ ਕੁਛ ਸਿਆਲਕੋਟ ਵਾਲੇ ਬਰਡ ਵੀ ਕਿਉਂਕਿ ਫੈਸਲਾਬਾਦ ਦੇ ਸਿਆਲਕੋਟ ਦੇ ਕਬੂਤਰਾਂ ਦੇ ਹਵਾਲੇ ਨਾਲ ਜੇ ਦੇਖਿਆ ਜਾਵੇ ਤਾਂ ਉਹ ਸੇਮ ਕਬੂਤਰ ਹੀ ਨੇ ਤਕਰੀਬਨ ਰਲਦੇ ਮਿਲਦੇ ਨੇ ਭਾਈ ਮੇਰੇ ਕੋਲ ਅਸਲ ਅੱਜ ਤੋਂ ਨਾ 20-25 ਸਾਲ ਪਹਿਲਾਂ ਦੇ ਵਿੱਚ ਕਬੂਤਰ ਨੇ ਜੀ ਜੀ ਮੈਂ ਨਾ ਇੱਕ ਫੈਸਲਾਬਾਦ ਤੋਂ ਇੱਕ ਦੋਸਤ ਸੀ ਮੇਰਾ ਝੁੰਬਰੇ ਉਹਦੇ ਕੋਲੋਂ ਮੈਂ ਦੋ ਕਬੂਤਰ ਲੈ ਕੇ ਆਇਆ ਸਾਂ ਜੌਂਸਰੇ ਕਬੂਤਰ ਸੀ ਕੀ ਬਾਤ ਹੈ ਜੌਂਸਰੇ ਫੈਸਲਾਬਾਦ ਜੌਂਸਰੇ ਕਬੂਤਰਾਂ ਦੇ ਵਿੱਚ ਜ਼ਿਆਦਾ ਤੌਰ ਮੇਰੇ ਕੋਲ ਅੱਜ ਤੱਕ ਉਹਨਾਂ ਦੀ ਨਸਲ ਉਹ ਚੱਲਿਆ ਠੀਕ ਹੋਗਾ ਜੀ ਉਹਨਾਂ 'ਚ ਜੋ ਵੀ ਮੈਂ ਚੇਂਜ ਕੀਤੀ ਉਹਨਾਂ 'ਚ ਕੀਤੀ ਆ ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ ਲਓ ਜੀ ਇੱਕ ਫੈਸਲਾਬਾਦ ਨੇ ਕਰਾਚੀ ਦਾ ਇੱਕ ਬਹੁਤ ਸੁਪਰ ਪਲੇਅਰ ਜੀ ਕੀ ਬਾਤ ਹੋ ਰਹੀ ਯਾਨੀ ਕਿ ਉਹਨੂੰ ਮੈਂ ਲਿਟਲ ਮਾਸਟਰ ਦਾ ਖਿਤਾਬ ਦਿੱਤਾ ਸੀ ਉਹਨੂੰ ਜੀ ਜਦੋਂ ਮੈਂ ਕਰਾਚੀ ਗਿਆ ਸੀ ਨਾ ਇਹ ਹਾਜੀ ਯੂਸਫ ਸਾਹਿਬ ਪਾਕਿਸਤਾਨ ਦੇ ਬਹੁਤ ਵੱਡੇ ਪਲੇਅਰ ਨੇ ਜੀ ਉਹਨਾਂ ਦੇ ਸ਼ਾਗਿਰਦ ਨੇ ਜੀ ਬਲਕਿ ਉਹਨਾਂ ਦੇ ਖਲੀਫਾ ਨੇ ਮੇਰਾ ਖਿਆਲ ਸ਼ਾਇਦ ਹੁਣ ਆਜ਼ਾਦ ਗੌਰੀ ਵੀ ਸਾਨੂੰ ਦੇਖਦੇ ਪਏ ਨੇ ਇਹ ਵੀ ਸਾਡੇ ਲਈ ਆਜ਼ਾਦ ਆ ਕਿ ਵੱਡੇ ਵੱਡੇ ਬੰਦੇ ਸਾਨੂੰ ਜਿਹੜੇ ਉਹ ਸਾਨੂੰ ਚੈੱਕ ਕਰਦੇ ਪਏ ਨੇ ਸਾਨੂੰ ਦੇਖਦੇ ਨੇ ਲਓ ਜੀ ਜਨਾਬ ਜਿੰਨੇ ਦੋਸਤ ਸਾਨੂੰ ਵਾਚ ਕਰਦੇ ਪਏ ਨੇ ਜੀ ਇਹ ਸਭ ਨੂੰ ਸਲਾਮ ਆ ਜੀ ਸ਼ਫੀਕ ਭਾਈ ਹਾਂਜੀ ਸ਼ਫੀਕ ਭਾਈ ਤੁਹਾਨੂੰ ਵੀ ਸਲਾਮ ਆ ਜਨਾਬ ਤੁਸੀਂ ਸਾਨੂੰ ਸਲਾਮ ਪੇਸ਼ ਕੀਤਾ ਜੀ ਬਹੁਤ ਸ਼ੁਕਰੀਆ ਜੀ ਬਹੁਤ ਸ਼ੁਕਰੀਆ ਜੀ ਹਮੇਸ਼ਾ ਖੁਸ਼ ਰਹੋ ਜੀ ਜਿਹੜੇ ਜਿਹੜੇ ਦੋਸਤ ਸਾਨੂੰ ਵਾਚ ਕਰਦੇ ਪਏ ਨੇ ਲਓ ਜੀ ਸਿੰਧ ਧਰਤੀ ਦਾ ਇੱਕ ਹੋਰ ਬਹੁਤ ਵੱਡਾ ਪਲੇਅਰ ਜੀ ਇਨਸਾਬ ਸ਼ਾਹ ਜਿਹਨਾਂ ਦਾ ਸਾਂਗੜ ਦਾ ਤਲਕ ਹੈ ਜੀ ਸ਼ਾਇਦ ਤੁਸੀਂ ਉਹਨਾਂ ਦਾ ਜ਼ਿਕਰ ਸੁਣਿਆ ਹੋਵੇ ਕਦੀ ਹਾਂਜੀ ਉਹ ਸੈਯਦ ਇਨਸਾਬ ਸ਼ਾਹ ਸ਼ਾਹ ਸਾਹਿਬ ਵੀ ਸਾਨੂੰ ਅੱਛੇ ਤਰੀਕੇ ਨਾਲ ਜੀ ਉਹਨਾਂ ਦਾ ਜ਼ਿਕਰ ਸੁਣਨੇ ਅੱਛਾ ਜੀ ਅੱਛਾ ਤੇ ਉਹ ਵੀ ਸਾਨੂੰ ਦੇਖਦੇ ਪਏ ਨੇ ਜੀ ਤੇ ਵੈਲਕਮ ਕਰਦੇ ਅਸੀਂ ਆਪਣੇ ਸ਼ੋਅ 'ਚ ਉਹਨਾਂ ਨੂੰ ਜੀ ਜੀ ਅੱਗੇ ਆ ਜੀ ਸ਼ੇਖ ਕਲੀਮ ਵੈਲਕਮ ਹੋਗਾ ਜੀ ਅੱਛਾ ਆਪਣਾ ਇਰਫਾਨ ਭਾਈ ਉਹ ਜਿਹੜੇ ਚੈਂਪੀਅਨ ਕਬੂਤਰ ਜੇੜ ਤੇ ਜਿਹੜੇ ਸੀਗੇ ਉਹ ਤੁਸੀਂ ਰੱਖੇ ਹੋਣਗੇ ਯਕੀਨਨ ਉਹਨਾਂ ਨੂੰ ਜਿਹੜੇ ਕਬੂਤਰਾਂ ਨੇ ਨਾ ਬਹੁਤ ਅੱਛੀ ਪਰਵਾਜ਼ਾਂ ਜਿਹੜੀਆਂ ਦਿੱਤੀਆਂ ਹਨ ਮਾਸ਼ਾਅੱਲਾ ਉਹ ਸਾਨੂੰ ਪੰਜ ਕਬੂਤਰ ਪਾਏ ਸਨ ਔਰ ਮਾਸ਼ਾਅੱਲਾ ਸਾਡੇ ਪੰਜ ਦੇ ਪੰਜ ਹੀ ਐਂਡ ਤੱਕ ਪੰਜ ਹੀ ਰਹੇ ਹੈਲੋ ਜੀ ਕਬੂਤਰ ਨੇ ਚੇਂਜ ਕੀਤਾ ਕੋ ਪਲੰਟੀ ਲੈਣ ਦਾ ਹੈ ਅਸੀਂ ਲਈ ਪਲੰਟੀ ਲਈ ਨਹੀਂ ਕਿਸੇ ਬ੍ਰੇਕਿੰਗ ਨਿਊਜ਼ ਆ ਜੀ ਇੱਕ ਬੜੀ ਵੱਡੀ ਖਬਰ ਆ ਜੀ ਕਿ ਜੇਠ ਦੇ ਵਿੱਚ ਪੰਜ ਕਬੂਤਰ ਪਾਇਆ ਤੇ ਪੰਜ ਹੀ ਕੰਟੀਨਿਊ ਹੋਈ ਰਹੇ ਜੀ ਹਾਲੇ ਤੁਸੀਂ ਚੇਂਜ ਕਰ ਸਕਦੇ ਸੀ ਸਾਡੇ ਕੋਲ ਆਪਸ਼ਨ ਸੀਗਾ ਜੀ ਹਾਸੀ ਅਸੀਂ ਨਹੀਂ ਕੀਤਾ ਲੇਕਿਨ ਤੁਸੀਂ ਕੀਤਾ ਨੇ ਕਬੂਤਰ ਮਰੇ ਨੇ ਸਾਡੇ ਮਾਸ਼ਾਅੱਲਾ ਪੰਜ ਦੇ ਪੰਜ ਕਬੂਤਰ ਔਰ ਅੱਛੇ ਰਹੇ ਅੱਲਾਹੁ ਅਕਬਰ ਕੀ ਬਾਤ ਹੈ ਜੀ ਕੀ ਬਾਤ ਹੈ ਮਾਦੀਆਂ ਸਨ ਤਿੰਨ ਨਾਰਸ ਮਾਸ਼ਾਅੱਲਾ ਮਾਸ਼ਾਅੱਲਾ ਜੀ ਲੈ ਜੀ ਮੁਹੰਮਦ ਸ਼ਫੀਕ ਜੀ ਸਾਡੇ ਨਾਲ ਇਟਲੀ ਤੋਂ ਨੇ ਜੀ ਉਹ ਸਾਨੂੰ ਵਾਚ ਕਰਦੇ ਪਏ ਨੇ ਜੀ ਜਨਾਬ ਇਟਲੀ ਵਾਲਿਆਂ ਨੂੰ ਵੀ ਸਲਾਮ ਆ ਜੀ ਸਾਡਾ ਜੀ ਲਓ ਜੀ ਸਾਨੂੰ ਦਿਖਾਓ ਜੀ ਦੋਸਤੋ ਫਿਰ ਤੁਸੀਂ ਦਿਖਾਓਗੇ ਹੈਂ ਕਰਦੇ ਫਿਰ ਸਾਨੂੰ ਅੱਜ ਦਿਖਾ ਫਿਰ ਵਧੀਆ ਜਿਹਾ ਕਬੂਤਰ ਜੀ ਲਓ ਦੋਸਤੋ ਮੈਂ ਆਗਾਜ਼ ਕਰਦਾ ਜੀ ਕਬੂਤਰ ਫਿਰ ਜਿਹੜੇ ਨਾ ਚੈਂਪੀਅਨ ਕਬੂਤਰਾਂ ਤੁਹਾਨੂੰ ਤਾਰਕਨਜ਼ੀਰ ਬਿੱਲਾ ਜਨਾਬ ਸਾਡੇ ਨਾਲ ਯੂਕੇ ਤੋਂ ਆ ਗਏ ਨੇ ਜੀ ਵੈਲਕਮ ਹੋਗਾ ਜੀ ਤਾਰਕਨਜ਼ੀਰ ਬਿੱਲਾ ਸਾਹਿਬ ਕੀ ਹਾਲ ਚਾਲ ਤੁਹਾਡਾ ਠੀਕ ਠਾਕ ਹੋ ਜੀ ਤੁਸੀਂ ਲੈ ਕੇ ਆਓ ਇੱਧਰ ਫਿਰ ਕਬੂਤਰ ਨਾ ਉਸਤਾਦ ਵਰਾਂ ਕੋਈ ਆ ਉੱਥੇ ਬੈਠ ਕੇ ਨਾਲ ਦਿਖਾਉਂਦੇ ਆ ਜੀ ਇੱਧਰ ਲਓ ਜੀ ਫਿਰ ਨਜ਼ਾਰਾ ਕਰੋ ਜੀ ਧੰਨਵਾਦ ਆ ਜੀ ਲਓ ਜੀ ਇਰਫਾਨ ਭਾਈ ਸਾਨੂੰ ਸ਼ੌਕ ਕਰਵਾ ਰਹੇ ਨੇ ਪਹਿਲਾਂ ਕਬੂਤਰ ਦਾ ਦੱਸੋ ਜੀ ਹੈ ਕਿਹੜਾ ਕਬੂਤਰ ਹੈ ਤੁਹਾਡਾ ਮਾਸ਼ਾਅੱਲਾ ਜੀ ਅਸੀਂ ਇਹਨੂੰ 35 ਵਾਲਾ ਬੋਲਨੇ ਆ ਉਸਤਾਦ ਇਮਰਾਨ ਨੇ ਇਹ ਤੁਹਾਨੂੰ ਗਿਫਟ ਕੀਤਾ ਸੀਗਾ ਜੀ ਨਹੀਂ ਇਹਦਾ ਦਾਦਾ ਸਾਡੇ ਕੋਲ ਗਿਫਟ ਹੋਇਆ ਸੀ ਅੱਛਾ ਇਹ ਉਸਤਾਦ ਇਮਰਾਨ ਸਾਹਿਬ ਆਫ ਸਿਆਲਕੋਟ ਨੇ ਤੁਹਾਨੂੰ ਇਹਦਾ ਦਾਦਾ ਗਿਫਟ ਕੀਤਾ ਸੀ ਜਦੋਂ ਪਿਛਲੀ ਦਫਾ ਆਇਆ ਸੀ ਉਦੋਂ ਤੁਸੀਂ ਮੈਨੂੰ 35 ਵਾਲਾ ਇੱਕ ਨਰ ਦਿਖਾਇਆ ਸੀ ਇਹ ਉਹਦਾ ਉਹੀ ਹੈ ਜੀ ਪਿਛਲੀ ਵਾਰੀ ਪਿਛਲਾ ਜੇਠ ਵੀ ਉੱਡਿਆ ਐਸ ਜੇਠ ਵੀ ਉੱਡਿਆ ਓਏ ਬੱਲੇ ਵੇ ਬੱਲੇ ਕੀ ਬਾਤ ਹੈ ਜੀ ਲਓ ਜੀ ਦੋਸਤੋ ਪਹਿਲਾਂ ਇਹ ਕੁੰਦੇ ਦਿਖਾ ਗਏ ਜੀ ਮਾਸ਼ਾਅੱਲਾ ਦੀ ਪਿਛਲੀ ਵਾਰੀ ਵੀ 7 ਵਜੇ ਤੱਕ ਪ੍ਰਵਾਜ਼ਾਂ ਨੇ ਹਾਂਜੀ ਠੀਕ ਹੋ ਗਿਆ ਐਤਕਾਂ ਜਿਹੜਾ ਨਾਂ ਨਹੀਂ ਆਉਂਦਾ ਸਾਡੀ ਥੋੜ੍ਹਾ ਜਿਹਾ ਮਸਲਾ ਹੋਣ ਦੀ ਵਜ੍ਹਾ ਤੋਂ ਨਾ ਵੀ ਇਹਦੀਆਂ ਪ੍ਰਵਾਜ਼ਾਂ 4-4:30-5 ਵਜੇ ਤੱਕ ਰਹੀਆਂ ਜੇਠ ਦੀਆਂ ਲੇਕਿਨ ਤੁਹਾਡੀ ਇੱਥੇ ਕੀ ਗਰਮੀ ਕਿੰਨੀ ਸੀ ਟੈਂਪਰੇਚਰ ਕਿੰਨਾ ਰਿਹਾ ਜੀ 48-47 ਇੱਥੇ ਰਿਹਾ ਕੀ ਬਾਤ ਹੈ 47-48 ਚ ਜੇ 5-6 ਵਜੇ ਦੀਆਂ ਤੁਹਾਡੀਆਂ 4:30-5 ਦੀਆਂ ਜੇ ਪ੍ਰਵਾਜ਼ਾਂ ਥੋੜ੍ਹੀਆਂ ਨਹੀਂ ਹੈ
ਲੋਕਾਂ ਦੇ ਕਬੂਤਰ ਉਹ ਮਰ ਗਏ ਸਨ ਹਾਂਜੀ ਸਾਡਾ ਅਲਹਮਦੁਲਿਲਾ ਕੋਈ ਕਬੂਤਰ ਮਰਿਆ ਨਹੀਂ ਕੋਈ ਕਬੂਤਰ ਆ ਕੇ ਲੰਮਾ ਨਹੀਂ ਪਿਆ ਸਹੀ ਇਹਨਾਂ ਚ ਪੈਂਤੀ ਵਾਲਾ ਕੀ ਕਰਾਸ ਕੀਤਾ ਜੀ ਇਹਨਾਂ ਚ ਇਹ ਡਾਇਰੈਕਟ ਪੈਂਤੀ ਵਾਲਾ ਤਾਂ ਨਹੀਂ ਲੱਗਦਾ ਇਹਦੇ ਚ ਨਾ ਪੈਂਤੀ ਵਾਲਾ ਉਹਦਾ ਪੱਠਾ ਹੈਗਾ ਪੈਂਤੀ ਵਾਲੇ ਦਾ ਤੇ ਗਾਂ ਫਿਰ ਅਸੀਂ ਇਹਦੇ ਵਿੱਚ ਨਾ ਕਰਾਸ ਸਾਡੇ ਆਪਣੇ ਉਹ ਜੌਂਸਲੇ ਕਬੂਤਰ ਜੌਂਸਲੇ ਕਬੂਤਰ ਜਿਹੜੇ ਤੁਹਾਨੂੰ ਝੁੰਬਰੇ ਤੋਂ ਮਿਲੇ ਸੀ ਹਾਂ ਝੁੰਬਰੇ ਤੋਂ ਮਿਲੇ ਸਨ ਜਿਹੜੇ ਜ਼ਿਆਦਾ ਸਾਡੇ ਚਲੋ ਫੈਸਲਾਬਾਦ ਦੀ ਹੈ ਹਾਂਜੀ ਕਬੂਤਰ ਜਿਹੜੇ ਫੈਸਲਾਬਾਦ ਦੀ ਉਦੋਂ ਮੈਂ ਫੈਸਲਾਬਾਦ ਖੁੜਿਆਂ ਵਾਲੇ ਹੁੰਦਾ ਸੀ ਉੱਥੇ ਮੇਰਾ ਇੱਕ ਦੋਸਤ ਬਣਿਆ ਸੀ ਉਹਨੇ ਫਿਰ ਮੈਨੂੰ ਉਹ ਦਿੱਤੇ ਸਨ ਦੋ ਮਾਸ਼ਾਅੱਲਾ ਜੀ ਮਾਸ਼ਾਅੱਲਾ ਤੁਹਾਡਾ ਨਾਲ ਵਾਕਈ ਬੜਾ ਪਿਆਰ ਕਰਦਾ ਹੋਣਾ ਜੀ ਕੋਈ ਸ਼ੱਕ ਨਹੀਂ ਲਓ ਜੀ ਦੋਸਤੋ ਇਹਦਾ ਦੇਖੋ ਜੀ ਉੱਪਰਾ ਵਿਊ ਇਹਦਾ ਤੇ ਮੈਂ ਦੋਸਤ ਨੂੰ ਕਹਾਂਗਾ ਮੈਨੂੰ ਅੱਖਾਂ ਦਿਖਾਉਣ ਇਹਦੀਆਂ ਜੀ ਅੱਖਾਂ ਵੀ ਦਿਖਾਓ ਸਾਨੂੰ ਜੀ ਇਹਦੀਆਂ ਲਓ ਜੀ ਜਨਾਬ ਪੈਂਤੀਆਂ ਵਾਲੇ ਅਤੇ ਨਾਲ ਫੈਸਲਾਬਾਦ ਦੇ ਮੁਕਾਮੀ ਜੌਂਸਲੇ ਕਬੂਤਰ ਜੀ ਇਹ ਉਹਨਾਂ ਦਾ ਸ਼ੌਕ ਕਰੋ ਜੀ ਮਾਸ਼ਾਅੱਲਾ ਜੀ ਕਿਆ ਬਾਤ ਇਹ ਬੱਚਾ ਵੀ ਉੱਡਿਆ ਮਸਲਬਾਜ਼ੀਆਂ ਦੇ ਵਿੱਚ ਠੀਕ ਹੋ ਗਿਆ ਬਹੁਤ ਸਾਲਾ ਜੀ ਆਪਣਾ ਸ਼ਬੀਰ ਭਾਅ ਜੀ ਦੇਖਿਓ ਜਿਹੜਾ ਆਪਾਂ ਕਬੂਤਰ ਦੇਖ ਕੇ ਆਇਆ ਉਹ ਫਿਰ ਉਹ ਵਿੱਚ ਸਾਰੀ ਚੀਜ਼ਾਂ ਆਉਂਦੀਆਂ ਕਿਹੜੀਆਂ ਆਉਂਦੀਆਂ ਲਓ ਜੀ ਇਹ ਕਿਹੜਾ ਜੀ ਇਹ ਵੀ ਉਹਦਾ ਭਰਾ ਲੱਗਦਾ ਲੇਕਿਨ ਇਹ ਉਹਨੂੰ ਜ਼ਿਆਦਾ ਅੱਛਾ ਲੱਗਦਾ ਮੈਨੂੰ ਮਸਲਨ ਇਹ ਉਹਦੇ ਚਾਚਾ ਦਾਦਾ ਭਾਈ ਹੈ ਇਹ ਬਹੁਤ ਅੱਛਾ ਨਹੀਂ ਉਹ ਤੋਂ ਨਹੀਂ ਅੱਛਾ ਇਹ ਚਾਚਾ ਦਾਦਾ ਲੇਕਿਨ ਇਹਦੇ ਨਾਲ ਮਾਦੀ ਜਿਹੜੀ ਇਹਦੇ ਨਾਲ ਲੱਗੀ ਹੈ ਨਾ ਇਹਦੇ ਪਿਓ ਨਾਲ ਪੈਂਤੀ ਵਾਲੇ ਦੇ ਨਾਲ ਉਹ ਉੱਥੋਂ ਸਾਨੂੰ ਦੁਬਈ ਤੋਂ ਕਬੂਤਰ ਆਏ ਸਨ ਉਹਦੀ ਪੱਠੀ ਲੱਗੀ ਉਹ ਕਿਹੜੇ ਕਬੂਤਰ ਸਨ ਦੁਬਈ ਵਾਲੇ ਕਮੱਗਰ ਕਬੂਤਰ ਸਨ ਅੱਛਾ ਕਮੱਗਰਾਂ ਦਾ ਮੇਲ ਪੈਂਤੀ ਵਾਲਾ ਕੀਤਾ ਹਾਂਜੀ ਅਸੀਂ ਵੈਸੇ ਇਹਨੂੰ ਸ਼ੌਕ ਨਾਲ ਗੋਲਡਨ ਬੋਲਦੇ ਹਾਂ ਲੇਕਿਨ ਇਹ ਗੋਲਡਨ ਕਬੂਤਰ ਨਹੀਂ ਆਇਆ ਲੇਕਿਨ ਅਸੀਂ ਇਹਨੂੰ ਸ਼ੌਕ ਨਾਲ ਵੈਸੇ ਨਾਂ ਰਿਹਾ ਗੋਲਡਨ ਰੱਖਿਆ ਗੋਲਡਨ ਰੱਖਿਆ ਲੇਕਿਨ ਇਹਨੂੰ ਇਹ ਰਾਤ ਦਾ ਨਹੀਂ ਬਹਿੰਦਾ ਰਾਤ ਨੂੰ ਅਸੀਂ ਇਹਨੂੰ ਡਰਦੇ ਹਾਂ ਕੁਛ ਆਖੀਦਾ ਨਹੀਂ ਯਾਨੀ ਕਿ ਬੈਠ ਜਾਏ ਵਿਚਾਰਾ ਹਾਂ ਬੈਠ ਜਾਏ ਜਦੋਂ ਇਹਨੂੰ ਕਿਹਾ ਨਾ ਕੁਛ ਇਹ ਝੰਗ ਵਾਲੇ ਕੱਪ ਦੇ ਵਿੱਚ ਦੋ ਦਫਾ ਰਾਤ ਰਹਿ ਗਿਆ ਸੀ ਬੱਲੇ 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 ਸੰਤਾਈ ਕਿਆ ਬਾਤ ਹੈ ਜੀ ਔਰ ਜਿੰਨਾ ਤੱਕ ਉੱਤੇ ਹੁੰਦਾ ਸਾਨੂੰ ਖਤਰਾ ਹੀ ਹੁੰਦਾ ਵੀ ਕਿ ਰਹਿ ਨਾ ਜਾਏ ਕਿ ਰਹਿ ਨਾ ਜਾਏ ਜੀ ਦਿਖਾਓ ਜੀ ਇਹਦੇ ਪਰ ਏਡੇ ਪਰ ਲੱਗ ਗਏ ਇਹਨੂੰ ਜੀ ਕਿ ਇਹਦਾ ਪਰਵਾਹ ਹੀ ਪੂਰੀ ਨਹੀਂ ਹੁੰਦੀ ਜੀ ਲਓ ਜੀ ਦੋਸਤੋ ਮੈਂ ਅੱਗੇ ਵੀ ਅਰਜ਼ ਕੀਤਾ ਸੀ ਇਹਦੇ ਪਰ ਦੇਖ ਲਓ ਜੀ ਤੁਹਾਨੂੰ ਯਾਨੀ ਕਿ ਦਸਵੇਂ ਪਰ ਤੋਂ ਲੈ ਕੇ ਬਗਲ ਤੱਕ ਸਾਰੇ ਪਰਾਂ ਦਾ ਜਿਹੜਾ ਨਾ ਇੱਕ ਹੀ ਜਿਹੜੀ ਚੁੜਾਈ ਤੁਹਾਨੂੰ ਮਿਲੇਗੀ ਸਾਰਿਆਂ ਦੀ ਇਹਦੇ ਵਿੱਚ ਨਾ ਦੇਖੋ ਨਾ ਹੁਣ ਗ੍ਰੇ ਪਰ ਤੁਸੀਂ ਦੇਖ ਲਓ ਇਹਦਾ ਜਾਂ ਦੂਸਰੇ ਸਫੈਦ ਪਰ ਵੀ ਇਹਨਾਂ ਦੀ ਸ਼ੇਪ ਸਾਰਿਆਂ ਦੀ ਇੱਕ ਜੇ ਨਾ ਇਹ ਚੌੜੇ ਜੇ ਅਤੇ ਨਾ ਇਹ ਪਤਲੇ ਜੇ ਬਰੀਕ ਜੇ ਇਹ ਤਾਂ ਬਹੁਤ ਜਲਦੀ ਸਮਾਨ ਨਹੀਂ ਫੜਦੇ ਇਰਫਾਨ ਭਾਈ ਹਾਂਜੀ ਬਹੁਤ ਜਲਦੀ ਸਮਾਨ ਨਹੀਂ ਫੜ ਲੈਂਦੇ ਇਹ ਮੈਂ ਤੁਹਾਨੂੰ ਦੱਸਣਾ ਭਾਈ ਇਹ ਜਦੋਂ ਉੱਪਰ ਹੁੰਦਾ ਨਾ ਇਹ ਇੰਨੀ ਜਲਦੀ ਬੁਲੰਦੀ ਫੜਦਾ ਨਾ ਵੀ ਅਸੀਂ ਉਡਾ ਕੇ ਨਾ ਤੇ ਅੱਛਾ ਅੱਛਾ ਬੜਾ ਖੂਬਸੂਰਤ ਕੰਬੀਨੇਸ਼ਨ ਬਣਿਆ ਜੀ ਕਿਆ ਬਾਤ ਹੈ ਮਾਸ਼ਾਅੱਲਾ ਠੀਕ ਹੋ ਗਿਆ ਜੀ ਅੱਛਾ ਜੀ ਇਹ ਫਿਰ ਜਦੋਂ ਵੀ ਉੜਦਾ ਸ਼ਾਮ ਹੀ ਹਾਂਜੀ ਸ਼ਾਮ ਹੀ ਇਹਦੀ ਮਾਸ਼ਾਅੱਲਾ ਜੇਠ 'ਚ ਪਿਛਲੀ ਵਾਰੀ ਬਾਜ਼ੀਆਂ ਦੇ ਵਿੱਚ ਜਿਹੜਾ ਨਾ ਜਦੋਂ ਅਸੀਂ ਅਖਤਰ ਹੋਰਾਂ ਨਾਲ ਸਾਡੀਆਂ ਬਾਜ਼ੀਆਂ ਹਨ ਸ਼ਹਿਰ ਵਾਲਿਆਂ ਨਾਲ ਬਾਜ਼ੀਆਂ ਹਨ ਇਹ ਉਦੋਂ ਵੀ ਰਾਤ ਰਹਿ ਗਿਆ ਸੀ ਕਿਆ ਬਾਤ ਹੈ ਯਾਰ ਮਾਸ਼ਾਅੱਲਾ ਕਿਆ ਬਾਤ ਹੈ ਬੜਾ ਸਵਾਦ ਆਇਆ ਤੁਹਾਡੇ ਨੂੰ ਤੀਸਰਾ ਸਾਲ ਲੋੜਦੇ ਅੱਛਾ ਤੀਸਰਾ ਸਾਲ ਚੜਿਆ ਜੀ ਇਹਨੂੰ ਤੀਸਰਾ ਸਾਲ ਹਾਂ ਲਓ ਜੀ ਤੀਸਰਾ ਸਾਲ ਜਾ ਰਿਹਾ ਜੀ ਜਨਾਬ ਇਸ ਕਬੂਤਰ ਰੋੜਦੇ ਨੂੰ ਜੀ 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 ਬਾਬੂ ਅਮਜਦ ਸਾਹਿਬ ਜੀ ਫੈਸਲਾਬਾਦ ਤੋਂ ਜੀ ਕਿਆ ਬਾਤ ਹੈ ਨਸੀਰਾਬਾਦ ਯੂਨੀਅਨ ਦੇ ਜੀ ਸਰਪ੍ਰਸਤ ਆਲਾ ਜੀ ਜੀ ਫੈਜ਼ੀ ਬੱਟ ਸਾਹਿਬ ਸਾਡੇ ਨਾਲ ਯੂਕੇ ਤੋਂ ਜੀ ਵੈਲਕਮ ਹੋਗਾ ਜੀ ਵਾਲੇਕਮ ਸਲਾਮ ਜੀ ਬੱਟ ਸਾਹਿਬ ਕੀ ਹਾਲ ਚਾਲ ਆ ਔਰ ਤਿਆਰੀਆਂ ਸ਼ਿਆਰੀਆਂ ਅੱਛੀਆਂ ਜਾ ਰਹੀਆਂ ਨੇ ਯੂਕੇ ਵਾਲਿਆਂ ਦੀਆਂ ਜੀ ਵੈਲਕਮ ਹੋਗਾ ਜੀ ਵੈਲਕਮ ਹੋਗਾ ਜੀ ਬੱਟ ਸਾਹਿਬ ਵੈਲਕਮ ਹੋ ਗਿਆ ਜੀ ਕੀ ਹਾਲ ਚਾਲ ਤੁਹਾਡਾ ਠੀਕ ਠਾਕ ਹੋ ਜੀ ਉਸਮਾਨ ਭਾਈ ਤੁਹਾਡੇ ਨੂੰ ਵੈਲਕਮ ਕਰਦੇ ਹਾਂ ਜੀ ਫੈਜ਼ੀ ਬੱਟ ਸਾਹਿਬ ਜੀ ਵਾਲੇਕਮ ਸਲਾਮ ਵਰਹਮਤੁੱਲਾਹੀ ਵਬਰਕਾਤੋ ਜਨਾਬ ਬਹੁਤ ਸ਼ੁਕਰੀਆ ਤੁਹਾਡਾ ਜੀ ਇਹ ਕਿਹੜੇ ਜੀ ਇਹ ਵੀ ਉਹਦੀ ਭੈਣ ਇਹ ਵੀ ਇਸੇ ਜੇਠ ਦੇ ਉੱਡੇ ਜੀ ਇਹ ਇਸੇ ਜੇਠ ਦੀ ਇਹ ਪਹਿਲਾ ਜੇਠ ਉੱਡੀ ਹੈ ਪੱਠੀ ਅੱਛਾ ਇਹਦੇ 'ਚ ਕੀ ਪਾਇਆ ਜੀ ਇਹਦੇ 'ਚ ਵੀ ਮਸਲਨ ਉਹ ਕਮੱਗਰ ਕਬੂਤਰ ਬਾਹਰ ਵਾਲਾ ਉਹ ਜਿਹੜਾ ਦੁਬਈ ਵਾਲਾ ਹਾਂ ਜਿਹੜੀ ਆ ਕੇ ਤੁਹਾਨੂੰ ਪੱਠਾ ਦਿਖਾਇਆ ਉਹਦੀ ਸੱਕੀ ਭੈਣ ਹੈ ਦੁਬਈ ਵਾਲਾ ਕਬੂਤਰ ਲਿਆਓ ਉਹ ਦੁਬਈ ਵਾਲਾ ਕਬੂਤਰ ਦਿਖਾ ਦਿਓ ਯਾਰ ਦਿਖਾ ਦੇ ਅੱਛਾ ਇਹ ਦੁਬਈ ਵਾਲਾ ਕਬੂਤਰ ਤੇ ਨਾਲ ਪਲਾਸ ਦੁਬਈ ਵਾਲੇ ਕਬੂਤਰਾਂ ਦੀ ਗਾਂ ਪੱਠੀ ਹੈ ਉਹਨਾਂ ਨਾਲ ਇਹਦੇ ਪੈਂਤੀ ਵਾਲੇ ਦੇ ਪੱਠੇ ਨਾਲ ਅੱਛਾ ਯਾਰ ਅੱਜ ਦਾ ਇਰਫਾਨ ਭਾਈ ਪੈਂਤੀ ਵਾਲਾ ਕਬੂਤਰ ਆਪਾਂ ਫੇਰ ਦੇਖਣਾ ਇੱਕ ਵਾਰੀ ਮੈਂ ਹੈਗਾ ਪਿਆ ਇੱਥੇ ਹਾਂਜੀ ਇੱਥੇ ਹੀ ਉਹ ਦਿਖਾਉਣਾ ਅੱਜ ਤੁਸੀਂ ਮੈਂ ਦੇਖਾਂਗਾ ਦੋਸਤਾਂ ਨੂੰ ਦਿਖਾਵਾਂ ਇਹਦੇ ਪੱਲੇ ਵੀ ਦਿਖਾਓ ਕਿਆ ਬਾਤ ਹੈ ਜੀ ਮਾਸ਼ਾਅੱਲਾ ਜੀ ਕਿਆ ਬਾਤ ਹੈ ਜੀ ਆਲਾ ਜੀ ਆਲਾ ਕਿਆ ਬਾਤ ਹੈ ਜੀ ਸੁਭਾਨ ਅੱਲਾ
अच्छा ये तो ऐसा लगते जिदा सलारे जी टाइप होंगे जेदी मलक जे ए आई डी आई एम ए एल आई के लभी नहीं सात नंबर लो जी प्यारो जी फैसल गुजर साहब वेलकम हो गया जनाब बहुत मेहरबानी शुक्रिया तुम सू आवाज करते पे जी अजीम अली जनाब गुजर वाले तो जी उस्ताद सफदर बाजवा दे अजीज जी क्या भाई उन्होंने कह लो तुम जी अजीम भाई की हाल चाल है ठीक ठाक हो राजी हो जी मोहम्मद शफीक जी बहुत अच्छा जी शफीक भाई बहुत अच्छा माशाल्लाह बहुत अल्लाह पाक का शुक्र है जी नईम गुजर साहब भी साढ़े नाल आए हैं जी वेलकम हो गया जी नईम भाई की हाल चाल है ठीक हो लो जी शौक का सिलसिला जी जारी हो सारी जी असं कंटिन्यू करते रहेंगे जो जो मतलब साढ़े को अच्छे कबूतर जो अस तुम दिखाने जी मजीद होर जी मैं एक दो फरमाइशा की जी है बटेरा जी पैंती वाला कबूतर जी अच्छा अच्छा ये जो असरे हाथ बैठ जाओ असरे हाथ जो कबूतर देखते पे हैं उन्होंने तो पैंती वाले कहें नहीं जी दोस्तों बड़ा ही नायाब जो बर्ड था मैं पैंती वाला दिखाना चाहना जी ये मैं पिछले साल भी देखा सी लेकिन उरों भी यही गल मेरा ख्याल मैं की कि इदियाँ अखा वो नहीं सी लगदियाँ झाड़े च है लेकिन ये इस तरह ही उड़न वाला कबूतर जे इस तरह भी उड़ पवे तो इदा ही उड़न गए इदा ही उड़ सकता जी अखा दिखाओ जी मैं दोस्तों को दसना चाहना कि पैंती वाले के हवाले जो अभी देखते हैं उन्होंने अखा ये नहीं होंगे ठीक है ना जी ए अच्छा जी ए आलो ठीक हो गया जी हाँ जी ये ताड़ को कितने साल का हो गया जी मैनू ना जी छत बनाई ने इत्थे डेरे पांच छे साल हो गए ने छे साल तो जो मेरे तदा होया छत दा उदो मेरा अस्पताल लेके आया दोस्तों मैं दावा तो नहीं करता लेकिन मैं तुम अज एक गल कहांगा कि इन्ना अच्छा पैंतियां वाला कबूतर जड़ा ना शायद तुसी बहुत कम देखा होगा बहुत कम देखे होंगे ये हवाले नाल जो जिक्र किया जाता वो तो असं आम अखा देखते हैं पे लेकिन मैं पहली दफ़ा नहीं है दूजी दफ़ा जो मैं कबूतर देख रहा जी एक इस अखा का जोड़ा लेकिन इनू लोग कहें नहीं मैं लगता है ये बटेरे लगते है ना जी ये पैंती वाले बटेरे हो गए कला पैंती वाला कबूतर नहीं है क्योंकि बिच कलर यह है तो अखा जो बटेरे वाली लगदियाँ हैं लेकिन बहुत ही लाजवाब कबूतर है जी और इदा के कबूतर शादो नादर ही कबूतर ठीक हो गया जी लाजी शबीर भाई सानू दिखा रहे शौक करवा रहे थे ये उन्होंने टेस्ट के मुताबिक कबूतर आया जी तो बड़ी खुशी ना सानू कबूतर दिखा रहे जी ये किन्नी परवाह नहीं जी यहाँ जी स्टेट जरूर बैठना चार बजे तो बाद जी ये पांच रोज का एवरेज हाँ जी तो चैंपियन जी ने करतार तो बहुत अहम होना ये लो जी इस जेठ की चैंपियन जी मादी जी देखते पे हो लो जी शबीर भाई जी मैं तुम्हें गल कही सी देख लो सारा कुछ उही है हाँ जी ये बटेरे के पर भी इस टाइप के कबूतर जी लेकिन साइज देखो बिल्ला साहब देवी जी सेम उही हाँ जी एरा साइज देखो बकाया गल सारी छोड़ो ओए सुभान अल्लाह जी क्या बात है जी माशाल्लाह मजा आ गई शबीर बहुत अच्छा तेरा सारा फुल व्यू दिखाओ जी रा मादी का जी फुल व्यू बाद फिर आंदे उठे लो देखो दोस्तों वाली चौड़ी छाती जी पिछों आया एक पर जी बहुत खूबसूरत बहुत हसीन पर दुम तो छोटे होने भी छोटे चाहिए है मैं तो कहना छोटे होने चाहिए लेकिन दोस्त की अपनी मर्जी है वे कर लैन उन्होंने मर्जी है जी लेकिन मैनू पसंद छोटे ही है कबूतर दोस्तों आवाज करते पे हो मेरे नाल कबूतर ने थोड़ा थले करो होर थले करो हाँ जी ये कबूतर तुहानू शादो नादर इन्ने अच्छे मिलणगे जिहड़े अपने रंग रूप च भी होणगे ते आप भी परवाजी होणगे जी ठीक है जी ए चाह पैंती वाला बहुत ही लाजवाब इन्ना अच्छा कुंदा माशाल्लाह शबीर भाई मजा आया कुंदे दा जी खोलो दिखाओ दोस्तों पर ला देखो कुंदा खोल के दोस्तों नशा वे एदा कुंदा देख के यार इन्ने आला कबूतर लोगों को पे ने जी सुभान अल्लाह जी आला जी आला क्या बात है माशाल्लाह माशाल्लाह एदी अख भी दिखाओ जी जी हाँ जी ए अख भी दिखाओ जी ए दूसरी थले रखो बस मैं आप ही करना मैं ले आना
ਇਹਦੇ ਚ ਨਾਲ ਮੇਰੇ ਕਿਹੜਾ ਅਰਫਾਨ ਭਾਈ ਮੇਲ ਕਿਹੜਾ ਕੀਤਾ ਇਹਦੇ ਚ ਪੈਂਤੀਆਂ ਵਾਲੇ ਨਾਲ ਪੈਂਤੀਆਂ ਵਾਲੇ ਨਾਲ ਉਹ ਜੌਂਸ ਰਿਆਂ ਦਾ ਚੰਦ ਸੀ ਆਹ ਜ਼ਿੰਦਾਬਾਦ ਬਿਲਕੁਲ ਸਹੀ ਹੋ ਗਿਆ ਇਹਦਾ ਰੰਗ ਸਾਰਾ ਪੈਂਤੀਆਂ ਵਾਲੇ ਚੱਲ ਗਿਆ ਤੇ ਕਿਤੇ ਹਨਾ ਅੱਖਾਂ ਜੌਂਸ ਹੈ ਜੀ ਬਹੁਤ ਅੱਛੀ ਬਣਾਈ ਬਹੁਤ ਅੱਛੀ ਇਹਦਾ ਪੰਜਾਬੀ ਦਿਖਾਓ ਜੀ ਕੀ ਰੰਗ ਨੂੰ ਚੇਂਜ ਕੀ ਕੀਤਾ ਇਹਨਾਂ ਨੇ ਮਾਸ਼ਾਅੱਲਾ ਅਜੀਬਾ ਹਾਂਜੀ ਲੋਕਾਂ ਦੇ ਪਸੰਦੀਦਾ ਪੰਜਾ ਜੀ ਕੀ ਬਾਤ ਹੈ ਜੀ ਆਲਾ ਕੀ ਬਾਤ ਹੈ ਜ਼ਬਰਦਸਤ ਜ਼ਬਰਦਸਤ ਆ ਜੀ ਮੇਰੇ ਬਟੇਰੇ ਖਾਸ ਬਟੇਰੇ ਲਓ ਜੀ ਇਰਫਾਨ ਭਾਈ ਹੁਣ ਗੁੱਸੇ ਜਾਣ ਕੇ ਨਾ ਹੁਣ ਸਾਨੂੰ ਬਟੇਰੇ ਵੀ ਦਿਖਾਉਣ ਲੱਗੇ ਜੀ ਲਓ ਜੀ ਦੇਖੋ ਲਓ ਜੀ ਇਰਫਾਨ ਭਾਈ ਦੇ ਬਟੇਰੇ ਜੀ ਹੈ ਨਜ਼ਾਬ ਜੀ ਨਜ਼ਾਬ ਹੈ ਮਾਸ਼ਾ ਅੱਲਾ ਮਤਾ ਸੋਹਣਾ ਹਾਂ ਸੋਹਣਾ ਬਾਕੀ ਦੋਸਤਾਂ ਦੀ ਆਪਣੀ ਲਾਈਕ ਆ ਜੀ ਆਪਣੀ ਪਸੰਦ ਆ ਜੀ ਲੇਕਿਨ ਸਾਡਾ ਕੰਮ ਆ ਲੋਕਾਂ ਦੇ ਚੀਜ਼ ਖੋਲ੍ਹ ਕੇ ਰੱਖ ਦੇਣੀ ਸੁਭਾਨ ਅੱਲਾ ਜੀ ਕੀ ਬਾਤ ਆ ਸੇਮ ਰਿਜ਼ਲਟ ਜੀ ਹਾਂਜੀ ਹਾਂਜੀ ਉਹੀ ਪਤਾ ਸਰ ਠੀਕ ਹੋ ਗਿਆ ਜੀ ਯਾਨੀ ਕਿ ਦੇਖੋ ਜਦੋਂ ਸਮਝ ਆ ਜਾਵੇ ਤਾਂ ਫਿਰ ਇਹ ਚੀਜ਼ ਤਾਂ ਉਹੀ ਹੋਣੀ ਰਹੀ ਦੇਖੋ ਜੀ ਹੁਸਨ ਮੀਰ ਰਾਜ ਦੇਖੋ ਜੀ ਦਿਖਾਓ ਜੀ ਅੱਖਾਂ ਦਿਖਾਓ ਮੈਨੂੰ ਜੀ ਕਬੂਤਰ ਨਹੀਂ ਤਾਂ ਬਹੁਤ ਹਸੀਨ ਲੱਗਣ ਇਹ ਪੂਰਾ ਉਹ ਜੇ ਹੈਂ ਜੀ ਜੀ ਦੇਖੋ ਜੀ ਮਾਸ਼ਾ ਅੱਲਾ ਦੇਖ ਲਓ ਤੁਸੀਂ ਦੇਖੋ ਮੈਂ ਕੀ ਦੇਖਣੇ ਮੈਂ ਤਾਂ ਬਹੁਤ ਪਹਿਲਾਂ ਦੇਖੇ ਨਜ਼ਾਬ ਜੀ ਮਾਸ਼ਾ ਅੱਲਾ ਹੈਂ ਕੀ ਬਾਤ ਹੈ ਜੀ ਮਜ਼ਾ ਆ ਗਿਆ ਮਜ਼ਾ ਆ ਗਿਆ ਮਾਸ਼ਾ ਅੱਲਾ ਅਰਫਾਨ ਭਾਈ ਕੀ ਬਾਤ ਹੈ ਜੀ ਕੀ ਬਾਤ ਹੈ ਫੜਾਓ ਉਹਨਾਂ ਨੂੰ ਇੱਕ ਅੱਧਾ ਨਾਲ ਫੜ ਲਓ ਆ ਫੜਿਓ ਪੁੱਤਰ ਫੜਿਓ ਜਰਾ ਪਿਆ ਲਓ ਜੀ ਇਰਫਾਨ ਭਾਈ ਅੱਜ ਸਾਨੂੰ ਵੈਸ਼ੀ ਵੀ ਇੱਕ ਦਿਖਾਉਣ ਲੱਗੇ ਨੇ ਜੀ ਪਤਾ ਨਹੀਂ ਇਹ ਹੁਣ ਬਹੁਤ ਖਾਸ ਵੈਸ਼ੀ ਨੇ ਜੀ ਇਹ ਬਹੁਤ ਖਾਸ ਵੈਸ਼ੀ ਹੈ ਜੀ ਇਹ ਖਾਸ ਤੋਂ ਕੀ ਮਤਲਬ ਵੈਸ਼ੀ ਤੇ ਵੈਸ਼ੀ ਹੁੰਦੇ ਨੇ ਬਹੁਤ ਖਾਸ ਤੋਂ ਕੀ ਮਰਾਦ ਬਹੁਤ ਜ਼ਿਆਦਾ ਮਤਲਬ ਮੇਰੇ ਲਾਡਲੇ ਜੇ ਨੇ ਅੱਛਾ ਇਹਨਾਂ ਨੂੰ ਤੁਸੀਂ ਬਹੁਤ ਪਸੰਦ ਕਰਦੇ ਆਪਣੇ ਫੋਟੋ 'ਚ ਤੇ ਇਹਨਾਂ ਦੀ ਪਰਵਾਦਾਂ ਕਿਆ ਸੀਗੀਆਂ ਜੀ ਫਿਰ ਜੀ ਮਾਸ਼ਾਅੱਲਾ ਜੀ ਇਹਨਾਂ ਨੂੰ ਮੈਂ ਕਰਾਸ ਸੀ ਵਡਾਨਾ ਔਰ ਬਹੁਤ ਅੱਛਾ ਇਹਨਾਂ ਦਾ ਰਿਜ਼ਲਟ ਇਹ ਵੀ ਮੈਨੂੰ ਇੱਕ ਦੋਸਤ ਨੇ ਗਿਫਟ ਕੀਤੇ ਸਨ ਉਹ ਤੁਹਾਡਾ ਯਾਰ ਆ ਵਾਕਈ ਉਹ ਤੁਹਾਡਾ ਵਾਕਈ ਯਾਰ ਆ ਜਿਹਨੇ ਤੁਹਾਨੂੰ ਇਹ ਗਿਫਟ ਕੀਤਾ ਨਾ ਜੀ ਉਹ ਤੁਹਾਡਾ ਵਾਕਈ ਯਾਰ ਆ ਕਹਿੰਦਾ ਲਓ ਦੋਸਤੋ ਵੈਸ਼ੀ ਦਾ ਸ਼ੌਕ ਕਰੋ ਜੀ ਇਹ ਵੀ ਦਿਨ ਬਾਅਦ ਤੁਹਾਨੂੰ ਅੱਛੇ ਕਬੂਤਰ ਦੇਖਣ ਨੂੰ ਮਿਲਣਗੇ ਵੈਸ਼ੀ ਜੀ ਕੀ ਬਾਤ ਹੈ ਅਰਫਾਨ ਜੀ ਇਹ ਮਾਸ਼ਾਅੱਲਾ ਜੀ ਬੁੱਲੇ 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 ਦਿਖਾਓ ਜਿਹੜੇ ਕੁੰਦੇ ਵੀ ਦਿਖਾਓ ਜੀ ਭਾਜਨ ਜੀ ਵੈਸ਼ੀ ਤਾਂ ਬਹੁਤ ਹੀ ਸ਼ਾਨਦਾਰ ਵੈਸ਼ੀ ਤੇ ਦੋਸਤੋ ਇੰਤਜ਼ਾਰ ਕਰੋ ਤੁਹਾਨੂੰ ਉਹ ਜੌਂਸੇ ਵੀ ਦਿਖਾਣੇ ਜਿਹੜੇ ਅਕਲਾਂ ਤੇ ਦਾਨਿਸ਼ ਦੇ ਤੇ ਪਰਵਾਦਾਂ ਦੇ ਜਿਹੜੇ ਬਾਦਸ਼ਾਹ ਨੇ ਫੈਸਲਾਬਾਦ ਦੇ ਜੀ ਬਹੁਤ ਲਾਜਵਾਬ ਕਬੂਤਰ ਨੇ ਫੈਸਲਾਬਾਦ ਖਾਸ ਇਸ ਖੁੱਡ ਚ ਵੀ ਪਏ ਹੋਏ ਜੀ ਇਹਨਾਂ ਜੀ ਮੈਂ ਜੋ ਵੀ ਕਰਾਸ ਕਰਨਾ ਜੋ ਵੀ ਦੇਣਾ ਇਹਨਾਂ 'ਚ ਜੋ ਵੀ ਕਰਨਾ ਇਹਨਾਂ 'ਚ ਕਰਨਾ ਹਾਂ ਵੀ ਸ਼ੇਰੂ ਅਦਰ ਵੇਖ ਸ਼ਬੀਰ ਦੇਖ ਦੱਸ ਮੈਨੂੰ ਉਹੀ ਹੈ ਜੀ ਬਿਲਕੁਲ ਜੀ ਬਿਲਕੁਲ ਤੁਹਾਡੀ ਬਿਲਕੁਲ ਗੱਲ ਓਕੇ ਹੈ ਜੀ ਦੇਖੋ ਜੀ ਸਾਨੂੰ ਵੀ ਬੜਾ ਸਬਕ ਮਿਲਿਆ ਜੀ ਹਾਂਜੀ ਸਬਕ ਮਿਲਿਆ ਜੀ ਕੀ ਬਾਤ ਹੈ ਯਾਰ ਬੜੇ ਆਲਾ ਕਬੂਤਰ ਹੈ ਜੀ ਜੌਂਸੇ ਜੀ ਕੀ ਬਾਤ ਹੈ ਇਹਨਾਂ ਦੇ ਮੈਨੂੰ ਪੈਰ ਦਿਖਾਓ ਇਹਨਾਂ ਦੇ ਇੱਕ ਵਾਰੀ ਮੈਂ ਦੇਖਾਂ ਇਹਨਾਂ 'ਚ ਕੋਈ ਚੀਜ਼ ਦੇਖਣਾ ਚਾਹੁੰਦਾ ਜਾਂ ਕੋਈ ਨਹੀਂ ਇਹ ਪੱਠੀ ਇਹ ਪਹਿਲੀ ਇਹ 10 ਹੁਣ ਸਾਫ਼ ਕੀਤੀਆਂ ਇਹਨਾਂ ਦੇ ਕਿਤੇ ਵਾਲ ਵੂਲ ਵੀ ਆਉਂਦੇ ਪੈਰਾਂ ਦੇ ਕਿਤੇ ਨਹੀਂ ਕਿਤੇ ਯਾਰ ਕਿਤੇ ਵਿੱਚ ਕਿਤੇ ਕੱਢਦੇ ਨੇ ਕਿਤੇ ਕੱਢਦੇ ਨੇ ਨਾ ਕਿਤੇ ਜਾ ਕੇ ਕੱਢਦੇ ਹੋਣਗੇ ਕੱਢਦੇ ਹੋਣੇ ਚਾਹੀਦੇ ਠੀਕ ਹੈ ਬਹੁਤ ਅੱਲਾ ਜੀ ਮਾਸ਼ਾਅੱਲਾ ਇਹਨਾਂ ਚੋਂ ਨਾ ਉਹ ਜਿਹੜਾ ਪੱਠਾ ਰੋਲਣ ਵਾਲਾ ਨੇ ਜੀ ਮਿਰਜ਼ਾ ਦਿਸ਼ਾਨ ਅਦਰ ਜੀ ਵੈਲਕਮ ਹੋ ਗਿਆ ਜਨਾਬ ਵਾਲੇਕੁਮ ਅਸਲਾਮ ਵਰਹਿਮਤੁਲਾਹ ਇਹ ਜੋੜਾ ਆਪੋ ਚ ਲਾਇਆ ਜੀ ਦੇਖਦਾ ਜੀ ਮਤਲਬ ਨਹੀਂ ਆ ਦੇਖਦਾ ਸਾਰਾ ਜੀ ਇਸ ਰੰਧਾਵਾ ਸਾਡਾ ਇਹਦਾ ਡਾਇਰੈਕਟ ਦਾਇਆ ਸੀ ਜੀ ਅਸੀਂ ਭਰਾ ਇੱਕ ਅੱਛਾ ਪਿਛਲੇ ਤੋਂ ਪਿਛਲੇ ਸਾਲ
ਬੈਠਾ ਸੀ 7:24 ਤੇ 7:34 ਤੇ ਦੋ ਵਾਰਾਂ ਬੈਠਾ ਸੀ ਮਾਸ਼ਾਅੱਲਾ ਫਿਰ ਤੂਫਾਨ ਪਿਆ ਸੀ ਤੂਫਾਨ 'ਚ ਚਲਾ ਗਿਆ ਸੀ ਅਤੇ ਉਹ ਫੜਿਆ ਨਹੀਂ ਗਿਆ ਹਜੇ ਤੱਕ ਇੱਕ ਟਾਵਰ 'ਤੇ ਰਹਿ ਰਿਹਾ ਕਿਆ ਬਾਤ ਲਓ ਜੀ ਜਨਾਬ ਸਾਡੇ ਨਾਲ ਇੱਕ ਬਹੁਤ ਵੱਡੀ ਪਰਸਨੈਲਿਟੀ ਜੀ ਮਾਸ਼ਾਅੱਲਾ ਕਬੂਤਰ ਪ੍ਰਵਿਧ ਹਵਾਲੇ ਨਾਲ ਆਈ ਹੈ ਜੀ ਔਰ ਦੁਨੀਆ ਉਹਨਾਂ ਨੂੰ ਜਾਣਦੀ ਹੈ ਜੀ ਮੀਆਂ ਜੀ ਦਾ ਘਰ ਹੋਵੇ ਅਤੇ ਕਬੂਤਰਾਂ ਦਾ ਜ਼ਿਕਰ ਨਾ ਹੋਵੇ ਇਹ ਹੋ ਨਹੀਂ ਸਕਦਾ ਅਤੇ ਮੀਆਂ ਜੀ ਦਾ ਭਤੀਜਾ ਜੀ ਜਨਾਬ ਲਿਟਲ ਮੀਆਂ ਜੀਰ ਜੂਨੀਅਰ ਮੈਂ ਉਹਨਾਂ ਨੂੰ ਪਿਆਰ ਨਾਲ ਕਹਿੰਦਾ ਜੀ ਜਨਾਬ ਮੇਰਾ ਬਹੁਤ ਹੀ ਪਿਆਰਾ ਭਰਾ ਮੀਆਂ ਇਹ ਬਾਹਰ ਵਾਲਾ ਚੱਲ ਇਹ ਵੀ ਲਾਇਆ ਮੀਆਂ ਸਾਹਿਬ ਦੇ ਜਨਾਬ ਭਤੀਜੇ ਜੀ ਮੇਰੇ ਨਾਲ ਆਏ ਨੇ ਜੀ ਚੈਂਪੀਅਨ ਕਸੂਰ ਜੀ ਠੀਕ ਹੈ ਜੀ ਮੀਆਂ ਮਾਝ ਸਾਹਿਬ ਕਸੂਰ ਮੇਰਾ ਪੇਟੀ ਭਾਈ ਇਮਰਾਨ ਮੁਗਲ ਸਾਹਿਬ ਇਮਰਾਨ ਮੁਗਲ ਹਾਂਜੀ ਮੇਰੇ ਨਾਲ ਮੀਆਂ ਮਾਝ ਸਾਹਿਬ ਆਏ ਨੇ ਜੀ ਰੁਸਤਮ ਨੇ ਜੀ ਚੈਂਪੀਅਨ ਨੇ ਜੀ ਸਾਨੂੰ ਵਾਚ ਕਰਦੇ ਪਏ ਨੇ ਜੀ ਵੈਲਕਮ ਹੋ ਗਿਆ ਜਨਾਬ ਬਹੁਤ ਸ਼ੁਕਰੀਆ ਜੀ ਵਸੀਮ ਭਾਈ ਵੀ ਸਾਡੇ ਨਾਲ ਆ ਗਏ ਨੇ ਜੀ ਮੇਰਾ ਖਿਆਲ ਜੀ ਹਾਂਜੀ ਜੀ ਬਹੁਤ ਸ਼ੁਕਰੀਆ ਜੀ ਬਹੁਤ ਸ਼ੁਕਰੀਆ ਦਿਸ਼ਾ ਨਾਦਰ ਬਹੁਤ ਸ਼ੁਕਰੀਆ ਜਨਾਬ ਤੁਹਾਡਾ ਬਹੁਤ ਸ਼ੁਕਰੀਆ ਜੀ ਇਹ ਇਮਰਾਨ ਕਾਲੂ ਜੀ ਵੈਲਕਮ ਹੋ ਗਿਆ ਜੀ ਉਸਮਾਨ ਗਨੀ ਵੈਲਕਮ ਹੋ ਗਿਆ ਜੀ ਲਓ ਜੀ ਅਸੀਂ ਫਿਰ ਕੰਟੀਨਿਊ ਕਰਦੇ ਹਾਂ ਜੀ ਆਪਣੇ ਪ੍ਰੋਗਰਾਮ ਨੂੰ ਹਾਂਜੀ ਇਹ ਕਿਹੜਾ ਜੀ ਇਹ ਜੀ ਦੁਬਈ ਤੋਂ ਮੇਰੇ ਦੋਸਤ ਲੈ ਕੇ ਆਏ ਸਨ ਜਿਹੜਾ ਉਹ ਕਬੂਤਰ ਜਿਹੜਾ ਆਪਾਂ ਮੇਲ ਪਾਉਂਦੇ ਪਏ ਹਾਂ ਹਾਂਜੀ ਮੇਲ ਲਓ ਜੀ ਦੁਬਈ ਵਾਲਾ ਇਹ ਹੈ ਅਤੇ ਜੌਂਸੇ ਮੈਂ ਤੁਹਾਨੂੰ ਦਿਖਾ ਚੁੱਕਿਆ ਹਾਂ ਜੀ ਪਹਿਲਾਂ ਜੀ ਕਿਹੜੇ ਕਬੂਤਰ ਨੇ ਬੇਸਿਕਲੀ ਜਿਹੜੇ ਇਹਨਾਂ ਨੂੰ ਕੀ ਨਾਂ ਦੇਵਾਂਗੇ ਵੈਸੇ ਉਹ ਕਮੱਗਰ ਕਹਿ ਰਿਹਾ ਸੀ ਇਹਨੂੰ ਕਮੱਗਰ ਕਹਿੰਦੇ ਨੇ ਅੱਛਾ ਅੱਛਾ ਇਹ ਤਾਂ ਹੁਣ ਜਿਹੜੇ ਦੋਸਤ ਦੇਖਦੇ ਨੇ ਉਹਨਾਂ ਨੂੰ ਜ਼ਿਆਦਾ ਬਿਹਤਰ ਪਤਾ ਹੋ ਸਕਦਾ ਕਿ ਕਿਹੜੇ ਨੇ ਜੀ ਰਾਣਾ ਮਸੂਦ ਜੀ ਸੋਦੀ ਸਾਹਿਬ ਸਾਡੇ ਨਾਲ ਆਏ ਨੇ ਜੀ ਕਮਾਲੀਓ ਤੋਂ ਜੀ ਵੈਲਕਮ ਹੋ ਗਿਆ ਜੀ ਕੀ ਹਾਲ ਜੀ ਰਾਣਾ ਸਾਹਿਬ ਠੀਕ ਠਾਕ ਹੋ ਸੁਭਾਨ ਅੱਲਾ ਜੀ ਕੀ ਬਾਤ ਅਰਫਾਨ ਭਾਈ ਬਹੁਤ ਅੱਛਾ ਕਬੂਤਰ ਰਹਿਣਾ ਹੈ ਏਡੀ ਵੱਡੀ ਬਗਲ ਜੀ ਮਾਸ਼ਾਅੱਲਾ ਕਿਆ ਬਾਤ ਹੈ ਜੀ ਆਹ ਸਵਾਦ ਆ ਗਿਆ ਅੱਛਾ ਇਹ ਹਰ ਮੇਰਾ ਖਿਆਲ ਆ ਤੁਹਾਡੇ ਨਾ ਇਹ ਮੇਲ ਦੇ ਵਿੱਚ ਤੁਹਾਡਾ ਕਬੂਤਰ ਸ਼ਾਮਿਲ ਹੈ ਇਹਦੀ ਨਸਲ ਜੋ ਬਹੁਤ ਜ਼ਿਆਦਾ ਸਾਡੇ ਕੋਲ ਕਬੂਤਰ ਨੇ ਯਾਨੀ ਕਿ ਜਿੱਦਾਂ ਤੁਹਾਡੇ ਕੋਲ ਬਟੇਰਿਆਂ ਦਾ ਅਤੇ ਜੌਂਸਿਆਂ ਦਾ ਵਿੱਚ ਮੇਲ ਹੈ ਲਾਜ਼ਮੀ ਹੈ ਨਾ ਅਤੇ ਇਹਨਾਂ ਦਾ ਵਿੱਚ ਵੀ ਮੇਲ ਤੁਹਾਡਾ ਲਾਜ਼ਮੀ ਹੈ ਨਾ 46 ਨੰਬਰ ਟੈਡੀ ਨੇ ਮਸਲਨ ਇਹ ਵੀ ਦੁਬਈ ਤੋਂ ਸਾਨੂੰ ਆਏ ਅੱਛਾ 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 ਲੇਕਿਨ ਉਹਨਾਂ ਸਾਨੂੰ ਲਕਮ ਦਿੱਤਾ ਵੀ ਟੈਡੀ ਨੇ ਹੁਣ ਵੇਖੋ ਵੀ ਲੋਕ ਕੀ ਇਹਨੂੰ ਆਉਂਦੇ ਇਹਨਾਂ ਨੂੰ ਕੀ ਕਹਿੰਦੇ ਨੇ ਵੈਸੇ ਡੋਰਿਆਂ ਵਾਲੇ ਅਸਲ ਕਬੂਤਰ ਜਿਹੜੇ ਪੁਰਾਣੇ ਜਿਹੜੇ ਸੀ ਨਾ ਟੈਡੀ ਉਹੀ ਸੀਗੇ ਲੇਕਿਨ ਇਹ ਆ ਕਿ ਮੈਂ ਅਸੀਂ ਤਾਂ ਕਮੈਂਟ ਕੋਈ ਨਹੀਂ ਕਰਦੇ ਇਹ ਜਿਹੜੇ ਇਹਨਾਂ ਕਬੂਤਰਾਂ ਨੂੰ ਜ਼ਿਆਦਾ ਸਮਝਦੇ ਨੇ ਉਹੀ ਉਹ ਦੱਸਣ ਅਤੇ ਉਹ ਜ਼ਿਆਦਾ ਬਿਹਤਰ ਆ ਉਹ ਜ਼ਿਆਦਾ ਇਹਦਾ ਇੱਕ ਇਕੱਲਾ ਕਬੂਤਰ ਜਿਹੜਾ ਨਾ ਇਹਦਾ ਪੱਠਾ ਉਹ 10 ਵਜੇ ਵੀ ਕਬੂਤਰ ਬਹਿ ਗਏ ਨੇ ਅਤੇ ਸ਼ਾਮੀ ਉਹ 6 ਵਜੇ 7 ਵਜੇ ਵੀ ਨਿਕਲ ਕੇ ਬੈਠਾ ਇਹਦਾ ਪੱਠਾ ਅਸੀਂ ਉਹਨੂੰ ਸਲਾਈਆਂ ਵਾਲਾ ਬੋਲਦੇ ਸਾਂ ਅਸੀਂ ਅੱਛਾ ਜੀ ਐਤਕਾਂ ਜੇਠ ਉਹ ਸਾਡੇ ਕੋਲ ਆਇਆ ਹੋਇਆ ਬੱਦਲ ਦੇ ਵਿੱਚ ਤੂਫਾਨ ਬਾਅਦ ਇਹਨੂੰ 14 ਮੋਹਰਾਂ ਲੱਗੀਆਂ ਹਨ ਇਹ 2-3 ਕੱਪਾਂ ਚ ਲਗਾਤਾਰ ਉੱਡਦਾ ਹੁੰਦਾ ਸੀ ਅੱਛਾ ਤੇ ਬੱਦਲ ਲੈ ਗਿਆ ਸੀ ਤੂਫਾਨ ਦੇ ਉਸ ਤਰ੍ਹਾਂ ਮੋਹਰਾਂ ਲੱਗਿਆ ਸੀ ਮੇ 16 ਦਿਨਾਂ ਬਾਅਦ ਆਇਆ ਸੀ ਰੋਲਦਾ ਰਿਹਾ ਉਹਦਾ ਸੱਕਾ ਪਾਈ ਉਹ ਜੋੜਾ ਹੀ ਅੱਗੇ ਜਿਹੜਾ ਲੱਗਾ ਵਿਖਾਇਆ ਨਾ ਇਹ ਜਿਹੜੇ ਅਸਲ ਜੌਂਸ ਜਿਹੜੇ ਹਾਂਜੀ ਉਹਨਾਂ ਦਾ ਸੱਕਾ ਪਾਈ ਦਿਖਾਓ ਜੀ ਇਹਦੇ ਪੰਜੇ ਵੀ ਮੈਨੂੰ ਦਿਖਾਓ ਜੀ ਇਹਦੇ 'ਤੇ ਇਹਦੇ ਮੈਂ ਦੇਖਣਾ ਚਾਹੁੰਦਾ ਖੋਲ੍ਹ ਕੇ ਥੋੜ੍ਹੇ ਦਿਖਾਓ ਉਹਦੇ ਪੰਜੇ ਮੈਂ ਦੇਖਾਂ ਕੋਈ ਚੀਜ਼ ਦੇਖਣੀ ਚਾਹੁੰਦਾ ਨਾ ਠੀਕ ਹੋ ਗਿਆ ਜੀ ਦੇਖੋ ਜੀ ਖੁਸ਼ਕ ਪੰਜੇ ਨੇ ਰੰਗੀਨ ਜੀ ਜਿੱਦਾਂ ਕਹਿੰਦੇ ਇਹਦਾ ਦਿਖਾਓ ਜੀ ਮੈਨੂੰ ਖੋਲ੍ਹ ਕੇ ਰਹਿਣਾ ਕੁੰਦੇ ਇਹਦੇ ਦੁਬਾਰਾ ਇਹ ਕਿੰਨੀ ਕੀ ਤੱਕ ਪਰਵਾਦ ਰਹੀਆਂ ਜੀ ਡੇਲੀ ਇਹਦੀਆਂ ਇਹਦੀ ਮਾਸ਼ਾਅੱਲਾ ਜੀ ਜਿੱਦਣ ਵੀ ਉੱਡਿਆ ਇਹਨੂੰ ਪਿਛਲੇ ਘਰਾਂ ਚ ਬੈਠਾ ਜਦੋਂ ਵੀ ਉੱਡਿਆ ਕਿਆ ਬਾਤ ਹੈ ਬੜਾ ਬਹਾਦਰ ਕਬੂਤਰਾ ਜੀ ਕਿਆ ਬਾਤ ਮਾਸ਼ਾਅੱਲਾ ਜੀ ਕਿਆ ਬਾਤ ਮਜ਼ਾ ਆ ਗਿਆ ਜੀ ਮਜ਼ਾ ਆ ਗਿਆ ਕਿਆ ਬਾਤ ਦੋਸਤੋ ਨਵੀਂ ਛੱਤ ਅਤੇ ਪੁਰਾਣੇ ਕਬੂਤਰ ਅਤੇ ਚੈਂਪੀਅਨ ਛੱਤ ਬਟੇਰਾ ਪੱਠਾ ਲਿਆ ਕਬੂਤਰ ਲਿਆ ਕੇ ਆਈ ਇੱਧਰੋਂ ਲਓ ਜੀ ਮੇਰੇ ਨਾਲ ਕੁਝ ਦੋਸਤ ਨਾਲ ਆਏ ਮੈਂ ਉਹਨਾਂ ਦਾ ਫਿਰ ਜ਼ਿਕਰ ਥੋੜ੍ਹਾ ਜਿਹਾ ਕਰ ਲਾਂ ਜੀ ਇਮਰਾਨ ਕਾਲੂ ਸਾਹਿਬ ਵੈਲਕਮ ਹੋ ਗਿਆ ਜਨਾਬ ਵੈਲਕਮ ਹੋ ਗਿਆ ਜੀ ਇਮਰਾਨ ਕਾਲੂ ਸਾਹਿਬ
जी मिर्जा साहब तुहाडा हक बनदा तुसीं साडे नाल हुंदे हो सानूं हर टाइम वाच करदे हो जनाब तुहानूं वी असीं प्यार नाल इदां प्यार ही देणा जी जी मदर अली जी वेलकम करदे हां जी मदर अली भाई नूं जी आ गया जी शबीर आमर जी फैसल रंधावा साहब साडे नाल आए जी फैसल भाई की हाल चाल तुहाडा ठीक ठाक हो जी खैर दे नाल हो जी मुहम्मद अफजल साहब साडे नाल आए जी काजी मुहम्मद तारक साहब जी जनाब लाड़खाने तों जी बहुत अच्छे कबूतर परवर ने जी माशाल्लाह और मेरे बहुत ही प्यारे वड्डे भरा ने जी माशाल्लाह मिर्जा दिशान अदर वेलकम हो गया जी तारक भाई कैसे हैं जी ठीक है आप जी तारक भाई आज टोबे में हूँ टोबे में ठीक हो गया नहीं गुजर होगा जी वेलकम जी इमरान कालू साहब मसूद भाई वालेकुम सलाम मसूद भाई सलाम क्या सारे जी तो जी दोस्तों नाइट हो रही है जी तो नाइट के नाल नाल ही मंदिर भी देख लो जी जी अपना इरफान भाई की दिखा रहे सानू हुण तुसीं जी तेरा दिखाण लगे भाई जिहड़ा किहड़ा बटेरा जिहड़ा बज जुड़दा रहा की नहीं नहीं ये वैसे जोड़े वाला साडा बटेरा जिहड़ा वड्डा कबूतर है हां मेन कबूतर है वो है हां जी लो जी हुण पता नहीं दोस्त इहनूं बटेरा कहिंदे कि नहीं कहिंदे तुसीं बटेरा कह रहे हो इहनूं ये साडे इक दोस्त गुजरां वाले तों इहनां सानूं गिफ्ट कीता सी इरफान भाई जरा गुजरां वाला ना इस ए पार्टीशन तो पहला भी जरा ना परवादा दा जरा ना वो बादशाह सी कबूतरां दा क्या बात धावर एक हुंदे कैसियां जी इहदा ट्रैक रिकॉर्ड कैसा जा रहा है जी बहुत अच्छा बहुत ही अच्छा ये तुसी मेल फिर ओही सारा मेल करदे पे हो हां जी नहीं एदे च असी इन्हां नूं जिहड़े तुहाडे पेंसी वाले जिहड़े तुसी कहिंदे पे उहनां च कदी मेल नहीं कीता नहीं असी एदे च शर्मीले भाई वसीम वालेयां दे विच पाए ਭਾਈ ਸ਼ਮੀਰ ਆਪਣਾ ਵਸੀਮ ਵਾਲੇ ਸ਼ਰਮੀਲੇ ਠੀਕ ਹੋ ਉਹਨਾਂ ਦਾ ਵਿੱਚ ਪਾਇਆ ਉਧਰੋਂ ਆਇਆ ਜੀ ਗਿਫਟ ਜੋੜਾ ਭਾਈ ਵਸੀਮ ਵਾਲੋਂ ਹਾਂਜੀ ਇਹ ਥੋੜੇ ਦਿਨ ਹੀ ਹੋਏ ਨੇ ਸਾਨੂੰ ਗਿਫਟ ਕੀਤਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਕੀ ਬਾਤ ਹੈ ਹਾਲ ਹੈ ਜੀ ਰੂਫਿਆ ਕਬੂਤਰ ਹੋ ਬਹੁਤ ਮਾਦੀ ਨਾਰ ਹੋ ਦਿਖਾਓ ਹਾਂਜੀ ਕੀ ਲਿਆਂਦਾ ਜੀ ਆਪਣਾ ਚੋਈ ਸਾਹਿਬ ਵੱਲੋਂ ਕਿਹੜਾ ਗਿਫਟ ਆਇਆ ਜੀ ਆ ਲੈਂਦੇ ਜੀ ਜੋੜਾ ਹੀ ਇਹ ਵੀ ਇਹ ਤੇ हाँ चीने चीने हाँ बिल्कुल उन्हें शर्मीलियां दे नाल दिच्छा जी सीबीआर नाल हाँ जी भाई जी हाँ चंद दिन या नवी छत बन दी नाल ना मैनूं भाई वसीम ने जोड़ा गिफ्ट किया अच्छा जी और तो ग्रुप लीडर ने जनाब हाँ गिफ्ट किया जी रुस्त में टोबा टेक सिंह जी हाँ और ओदा कहने भी मैं ना अज तक कोई कबूतर किसी नूं दित्ते ने ना शागिरदां दित्ते ना किसी नूं दित्ते ये भाई इरफान मैं तैनूं जोड़ा गिफ्ट किया दोस्तों मैं एक चीज़ तुहानूं दिखाना चाहुंदा जी देख लो जे तुसीं मजा लैना चाहुंदे हो ते जिहड़े कबूतरबाज़ी नूं समझदे आ ना जिस डायरेक्शन नाल मैं कबूतर दिखा रहा ओह वाच कर लैण जी इहदे मतलब यही कहा गया कि ये जदों भी इह कबूतर उड़दे ने ना इह शाम नूं घर जरूर बैठदे ने इहनां दे कट्टण दे बहुत कम चांस हुंदे लो जी देख लो जी बिल्कुल एक्यूरेट पोजिशन आ जी जी हुण मैनूं नहीं पता इह च तुसीं की देखना लेकिन जो मैं देखदा पिया जो मैनूं दस्सिया सी उहदे मुताबक यही है अच्छा जी क्या बात दिखाओ जी पर जी हो रहा देखो करीचे पे गई चलो कोई नहीं छड़ दे कोई गल ਇਹ ਨਾਰੇ ਦੇ ਨਾਲ ਲੱਗਾ ਇਹ ਸੇਮ ਜੋੜਾ ਇਸ ਤਰ੍ਹਾਂ ਹੀ ਲੱਗਾ ਇਹ ਤੇ ਵਿੱਚ ਸ਼ਮਿਲਕ ਰਾਸ ਲੱਗਦਾ ਅੱਛਾ ਨਾ ਬਾਰਲੇ ਪਤਾ ਨਹੀਂ ਜੀ ਸਾਡੇ ਹੁਣ ਕੋਈ ਠੀਕ ਆ ਠੀਕ ਆ ਠੀਕ ਆ ਅਸੀਂ ਕੋਈ ਦਾਵਾ ਨਹੀਂ ਕਰਦੇ ਕੀ ਲੱਗਾ ਕੀ ਲੱਗਾ ਜੀ ਠੀਕ ਆ ਜੀ ਕੀ ਬਾਤ ਲੋ ਜੀ ਮੈਂ ਦਿਖਾਣਾ ਅੱਛਾ ਇਹ ਜੋੜਾ ਲਾਇਆ ਜੀ ਉਹਨਾਂ ਨੇ क्या बात है यार क्या बात है कश्मीर क्या बात है मजा आ गया दो जी पर जी देखो जी जे जेठ दे विच चैंपियन बने ते हुण एवें ते नहीं ना ऐरा गया छाते ते ना मतलब विच आ जांदी सारी जनाब 7-8 बजे तक इथे ड्यूटी दे रहे जी 7 बजे क्या बात है जी क्या बात है जी माशाल्लाह जी उठा के शाम के गुड्डे जी अब्बास नेलो नील नीलो अस्सलाम वालेकुम नीलो आए हां जी अब्बास नीलो आए पता नहीं की नाम यार
ਯਸਵਰ ਸਾਹਿਬ ਵੈਲਕਮ ਹੋਗਾ ਜਨਾਬ, ਸ਼ਬੀਰ ਅਹਿਮਦ ਸਾਹਿਬ ਵੈਲਕਮ ਹੋਗਾ ਜੀ, ਰਾਣਾ ਮਸੂਦ ਵੈਲਕਮ ਹੋਗਾ ਜਨਾਬ, ਬਹੁਤ ਸ਼ੁਕਰੀਆ ਜਿਹੜੇ ਦੋਸਤ ਸਾਨੂੰ ਵਾਚ ਕਰਦੇ ਪਏ ਨੇ, ਹਮੇਸ਼ਾ ਖੁਸ਼ ਪਤਾ ਨਹੀਂ ਹੁਣ ਮੈਂ ਆਬਾਦ ਰਾਤਾਂ ਵਾਵਾ ਘੰਟਾ ਹੋ ਗਿਆ ਉਹਨਾਂ ਨਿਕਲਿਆ ਗੋਜਰੇ ਤੋਂ ਅਗਲੇ ਪਾਸੇ, ਤੇ ਦੋਸਤੋ ਤੁਸੀਂ ਮੈਂ ਫਿਰ ਦੋਸਤ ਨੂੰ ਅਪਡੇਟ ਕਰਦਾ ਚੱਲਾਂ। ਇਸ ਵਕਤ ਜੀ ਮੈਂ ਜਿਹੜੀ ਛੱਤ 'ਤੇ ਮੌਜੂਦ ਹਾਂ ਜੀ, ਇਹ ਵਸੀਮ ਰੰਧਾਵਾ ਗਰੁੱਪ ਟੋਬਾ ਟਿਕ ਸਿੰਘ ਦੇ ਹਵਾਲੇ ਨਾਲ ਇਹ ਦੂਸਰੀ ਛੱਤ 'ਤੇ ਮੈਂ ਵਿਰੋਧ ਕਰਦਾ ਪਿਆ ਜੀ। ਅਰਫਾਨ 200-320 ਵਾਲੇ ਨਾਰਾਜ਼ ਨਾ ਹੋਣ ਬੰਦੇ, ਕਿਤੇ ਜੀ 320 ਵਾਲੇ ਭਾਈ ਜੀ, ਪੱਕੇ 320 ਵਾਲੇ, ਠੀਕ ਆ ਜੀ। ਇਹ ਸ਼ਕੀਲ ਜੱਟ ਜਿਹੜਾ ਕਬੱਡੀ ਵਾਲਾ ਸੀ, ਉਹਨਾਂ ਦਾ ਪਿੰਡ ਨਾਂ ਤੋਂ ਵੱਜਦਾ, ਮਸ਼ਹੂਰ ਆ ਪਿੰਡ ਜਿਹੜਾ ਜੀ, ਯਾਨੀ ਕਿ ਪਿੰਡ ਦਾ ਨਾਂ ਵੀ ਨਾਮੀ ਗ੍ਰਾਮੀ ਪਲੇਅਰ 'ਚ, ਔਰ ਜਿਹੜੀ ਛੱਤ ਆ ਉਹ ਵੀ ਨਾਮੀ ਗ੍ਰਾਮੀ ਜੀ, ਜੇਠ ਚੈਂਪੀਅਨ ਦੀ, ਔਰ ਐਵਰੇਜ ਕੱਪ ਹੁਣ ਦੂਜੇ ਹੁਣ ਛੱਤ ਜਿਹੜੀ ਮਾਸ਼ਾਅੱਲਾ ਤੁਹਾਨੂੰ ਦੱਸਦੀ ਹੈ ਕਿ ਬਿਹਤਰੀਨ ਰਿਕਾਰਡ ਇਹਨਾਂ ਦਾ ਜੀ। ਇਸ ਉਮੀਦ ਨਾਲ ਕਿ ਸਿਰਸਾ ਚੱਲਦਾ ਹੈ। ਜਸਪੀਤ ਸਿੰਘ ਸਾਡੇ ਨਾਲ ਇੰਡੀਆ ਤੋਂ ਵਾਚ ਕਰਨ ਵਾਸਤੇ ਆਏ ਨੇ ਜੀ। ਜਸਪੀਤ ਭਾਈ ਲੇਟ ਹੋ ਗਏ, ਕਿੱਥੇ ਰਹਿ ਗਏ ਸੀ ਆ ਕੀ? ਫਰਹਾਨ ਬਾਜਵਾ ਜੀ ਵੈਲਕਮ ਕਰਦੇ ਹਾਂ ਤੁਹਾਨੂੰ, ਫਰਹਾਨ ਬਾਜਵਾ ਮੇਰਾ ਖਿਆਲ ਸਿਆਲਕੋਟ ਤੋਂ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਤੁਹਾਡੇ ਮੁਹੱਬਤ ਹੈ ਤੁਹਾਡੇ ਜੀ, ਠੀਕ ਹੈ ਜੀ ਜੀ। ਇਰਫਾਨ ਭਾਈ ਆਓ, ਬਸ ਵਾਲੀ ਮੁੱਕ ਕਰ ਲਈ, ਬਿਲਕੁਲ ਮੈਂ ਰੱਬ ਕਰ ਲਿਆ ਸਰ, ਆਜੋ ਨਾਲ ਸਾਰੇ। ਲਓ ਜੀ, ਛੱਤ ਵਾਲੇ ਸਾਰੇ ਦੋਸਤ ਮੇਰੇ ਨਾਲ ਆ ਗਏ ਨੇ ਜੀ। ਮੈਂ ਆਪਣੇ ਭਾਈ ਸ਼ਬੀਰ ਦਾ ਜੀ, ਖਾਸ ਤੌਰ 'ਤੇ ਜੀ, ਇਹ ਮੇਰੇ ਬਹੁਤ ਅੱਛੇ ਦੋਸਤ ਨੇ ਭਾਈ ਸ਼ਬੀਰ, ਹਾਂਜੀ, ਬਹੁਤ ਬਹੁਤ ਜ਼ਿਆਦਾ ਮਾਸ਼ਾਅੱਲਾ ਜੀ, ਮਾਸ਼ਾਅੱਲਾ। ਅਤੇ ਮੈਂ ਭਾਈ ਸ਼ਬੀਰ ਦਾ ਵੀ, ਭਾਈ ਇਰਫਾਨ ਦਾ ਵੀ, 300 ਵਾਲਾ ਲੜੇ ਨਾ ਬੰਦਾ 300 ਵਾਲੇ ਦਾ ਵੀ, ਅਤੇ ਭਾਈ ਜਿਹੜਾ ਮਹਾਵਤ ਨੇ, ਦੂਸਰੇ ਭਾਈ ਮਹਾਵਤ ਜਿਹੜੇ ਨੇ, ਇਹਨਾਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ, ਇਨਸ਼ਾਅੱਲਾ ਤਾਲਾ ਅੱਲਾ ਪਾਕ ਇਹਨਾਂ ਨੂੰ ਜਿੱਦੇ ਜੀ, ਇਹ ਅੱਛੀ ਇਹਨਾਂ ਦੀ ਪ੍ਰੋਗਰੈਸ ਹੋਵੇ, ਅਤੇ ਮੈਂ ਜੇਠ 'ਚ ਨੱਠਾ ਹੀ ਇੱਥੇ ਆਉਣਾ, ਅਤੇ ਮੈਂ ਲਾਈਵ ਪ੍ਰੋਗਰਾਮ ਦਿਖਾਵਾਂ ਉਸ ਟਾਈਮ ਜੀ, ਇਨਸ਼ਾਅੱਲਾ ਤਾਲਾ ਇਨਸ਼ਾਅੱਲਾ। ਲਓ ਜੀ ਫਿਰ, ਇਸ ਉਮੀਦ ਨਾਲ, ਹਾਂਜੀ, ਅਸਲਾਮ ਵਾਲੇਕਮ ਜੀ, ਬਹੁਤ ਸ਼ੁਕਰੀਆ ਜਨਾਬ, ਬਹੁਤ